देश दुनिया च वसदे पंजाबियों नूं जी आया। मैं हरजिंदर सिंह रंधावा, तुसीं देख रहे हो पंजाब टैलीविजन, और मेरे नाल ने सीनियर जर्नलिस्ट इंद्रप्रीत सिंह जी। जी आया इंद्रप्रीत जी। सत श्री अकाल जी, सारिआं नूं सत श्री अकाल जी। पंजाब दे मुख मंत्री भगवंत मान एक करड़ी कठिन प्रीख्या दे विच ने। पंजाब दे एक वड्डे अदारे दी जिहड़ी डिसइनवेस्टमेंट होई सी उह शक दे दायरिआं च आ गई आ। इह मामला कई करोड़ तक फैलिआ होइआ और कई सरकारां तक फैलिआ होइआ। पंजाब अलकलीस का मामला है और ट्रिब्यून दे ब्यूरो चीफ संजीव बरियाणा इनू कढ़ के लियाए ने और इहदा संबंध पंजाब दे एक आईएएस अफसर नाल जोड़िया जा रहा है। ये सारी दी सारी इबारत की है, ये पंजाब अलकलीस की है? इंद्रप्रीत जी ने सालां तक इनू रिपोर्ट भी किया, इहदे विच हुंदे कामकाज नू नेड़ियों देखिया भी है। समझदे आ कि पंजाब दे अहम अदारे मलिया मेट होए, किदां पंजाब दे अदारे गरके, उहदे उत्ते जाणे आ। दूजा सवाल भी अहम आ, इत्थे भी मुख मंत्री नू एक कठिन प्रीख्या दा सामना है। प्रताप सिंह बाजवा आम आदमी पार्टी दे कुछ आगुआं ते दोष ला दिंदे आ कि उन्होंने 42 करोड़ दी एक डील कीती है, उन्होंने महाराजां दा महल खरीदिया, इहदे ते भी जांच दी लोड़ आ। मैं जिहड़ा पहला मामला किहा मुख मंत्री लई प्रीख्या इन्नी आ कि डिसइनवेस्टमेंट पहलां दा होया और इन्हां ने जांच करवाउणी है, ते हुण वाले जिहड़े मामले आ रहे इहदी भी जांच बणदी है। वैसे जदों जांच तों गल तुरदी है तां इस गल दे उत्ते भी जाणा बणदा है कि सुप्रीमो दे खिलाफ प्रदेश भाजपा दिल्ली वाली, उहने कल फिर एक वारी अपना मोर्चा खोलिया। दिल्ली जल बोर्ड एक विवादित अदारा रहा, हुण 500 करोड़ दे घोटाले दा भारतीय जनता पार्टी जिक्र कर रही है, केजरीवाल ते दोष ला रही है और नाल दी नाल ओह एक शिकायत एल जी नूं भी दे रहा। तो मामले पहलां भी शिकायतों शिकायती होण तों बाद फसे होए ने। इन्हां दे अहम बंदे अंदर ने, जदों इह अपना 12वां स्थापना दिवस मना रहे सी तां केजरीवाल साहब दा गला भर आया कि मेरे साथी ससोदिया संजय सिंह विजय नायर मेरे नाल है नहीं, असीं तुरंगे अगे। प्रताप सिंह बाजवा दा दोष सिर्फ इन्ना नहीं, उह पंजाब दे चीफ जस्टिस नूं बेनती करदे आ खास तौर ते माइनिंग ते। बाजवा इत्थे थोड़ा तर्क ठीक दे गए, कहिंदे हुण वाली कल्ली नहीं, पिछली भी करा लो, साडे वालियां भी करा लो, माइनिंग दे उत्ते जांच कराओ, पूरे सूबे नूं लॉ विच और इहदी जांच कराओ। ਇਹ ਸਵਾਲ ਨੂੰ ਵੀ ਲੈਣੇ ਆ ਆਪਾਂ ਚੱਲਾਂਗੇ। ਜਿਹੜਾ ਅੱਜ ਸੈਸ਼ਨ ਹੈ, ਕੀ ਪ੍ਰਤਾਪ ਸਿੰਘ ਬਾਜਵਾ ਦੀ ਫੋਟੋ ਦਿਖਾਤੀ ਜਾਊਗੀ ਪੂਰੀ ਦੀ ਪੂਰੀ ਕਿ ਨਹੀਂ, ਔਰ ਕਿ ਕੀ 77,000 ਕਰੋੜ ਰੁਪਈਆ ਆਮ ਆਦਮੀ ਪਾਰਟੀ ਨੇ 1.5 ਸਾਲਾਂ ਚ ਲੈ ਲਿਆ? ਇੰਦਰਪ੍ਰੀਤ ਜੀ ਤੋਂ ਸਮਝਦੇ ਆ, ਵੈਸੇ ਵਿਕਾਸ ਦੇ ਨਾਂ ਤੇ ਰਾਜਾਂ ਨੇ ਕਰਜ਼ੇ ਬੜੇ ਚੱਕੇ ਆ, ਉਹ ਵੀ ਇੱਕ ਡਾਟਾ ਸਾਡੇ ਕੋਲ ਸਾਂਝਾ ਕਰਦੇ ਆ ਤੁਹਾਡੇ ਨਾਲ, ਪਰ 77,000 ਕਰੋੜ ਰੁਪਇਆ 1.5 ਸਾਲ ਚ ਕਰਜ਼ਾ ਲੈ ਲਿਆ, ਪ੍ਰਤਾਪ ਸਿੰਘ ਬਾਜਵਾ ਦਾ ਦੋਸ਼ ਹੈ, ਇਹਨੂੰ ਵੀ ਖੰਗਾਲਦੇ ਆ, ਤੇ ਸੈਸ਼ਨ ਦਾ ਕੰਮਕਾਜ ਕਿੱਦਾਂ ਦਾ ਹੋਣ ਵਾਲਾ, ਕਿੰਨੇ ਕੁ ਰੌਲੇ ਪੈਣਗੇ, ਕੀ ਬਾਹਰ ਕੱਢ ਤੇ ਜਾਣਗੇ ਬੰਦੇ, 1.5 ਕੁ ਦਿਨ ਤੱਕ ਸਿਮਟਿਆ ਸੈਸ਼ਨ ਕਿੱਦਾਂ ਦਾ ਰਹੂਗਾ? ਕਿਸਾਨੀ ਅੰਦੋਲਨ ਬੜਾ ਅਹਿਮ ਪਹਿਲੂ ਆ, ਅੱਜ ਗੰਨੇ ਦੇ ਭਾਅ ਦੇ ਮਿਥਣ ਦੀ ਉਮੀਦ ਹੈ, ਪਰ ਨਾਲ ਦੀ ਨਾਲ ਕੀ ਮੁੱਖ ਮੰਤਰੀ ਇਹਨਾਂ ਕਿਸਾਨਾਂ ਨੂੰ ਸਮਾਂ ਦੇਣਗੇ, ਇਹਨਾਂ ਦੀਆਂ ਮੰਗਾਂ ਤੇ ਗੌਰ ਕਰਨਗੇ, ਤੁਰੰਤ ਕੋਈ ਐਲਾਨ ਕਰਨਗੇ ਕਿ ਨਹੀਂ? ਜੇ ਨਹੀਂ ਕਰਨਗੇ, ਟਕੈਤ ਦਾ ਬਿਆਨ ਬੜਾ ਖਤਰਨਾਕ ਹੈ, ਅੰਦਰੋਂ ਨਿਕਲਦੀਆਂ ਕਨਸੋਆਂ ਬੜੀਆਂ ਖਤਰਨਾਕ ਹੈ, ਕਿ 3 ਦਿਨ ਦਾ ਇਹ ਜਿਹੜਾ ਉਹਨਾਂ ਦਾ ਇੱਕ ਸੰਕੇਤਕ ਧਰਨਾ ਹੈ, ਇਹ ਮੁੜ ਕੇ ਸਟੇਟ ਗਵਰਨਮੈਂਟ ਦੇ ਖਿਲਾਫ ਵੀ ਅੱਗੇ ਵੱਧ ਸਕਦਾ? ਇੰਦਰਪ੍ਰੀਤ ਜੀ, ਸਭ ਤੋਂ ਪਹਿਲਾਂ ਮੁੱਦੇ ਬੜੇ ਅਹਿਮ ਨੇ, ਔਰ ਇਹਦੇ ਵਿੱਚੋਂ ਜੇ ਮੈਂ ਤੁਹਾਡੀ ਜਿਹੜੀ ਉਹ ਪੈੜ ਚਾਲ ਦੇਖਦਾ ਪੁਰਾਣੀ, ਜਦੋਂ ਤੁਸੀਂ ਇਹਨਾਂ ਰਾਹਾਂ ਤੇ ਕੁਝ ਨਾ ਕੁਝ ਖੋਜਦੇ ਹੁੰਦੇ ਸੀ, PACL ਪੰਜਾਬ ਅਲਕਲੀਸ ਐਂਡ ਕੈਮੀਕਲਸ ਲਿਮਟਿਡ, ਇਹਦਾ ਡਿਸਇਨਵੈਸਟਮੈਂਟ ਕਈ ਸਾਲ ਪਹਿਲਾਂ ਹੋ ਗਿਆ ਸੀ, ਹੁਣ ਇਹਦੀਆਂ ਤਾਰਾਂ ਕਿਤੇ ਹੋਰ ਦੀਆਂ ਹੋਰ ਜੁੜ ਰਹੀਆਂ। ਗੱਲ ਖੋਲਿਓ, ਘੁੰਡੀ ਖੋਲਿਓ ਜਿਹੜੀ ਸੰਜੀਵ ਬਰਿਆਣਾ ਨੇ ਖੋਲੀ ਹੈ। ਰੰਧਾਵਾ ਸਾਹਿਬ, ਪੰਜਾਬ ਦੀਆਂ 2 ਵੱਡੀਆਂ ਕੰਪਨੀਆਂ ਦੀ ਡਿਸਇਨਵੈਸਟਮੈਂਟ ਹੋਈ ਹੈ, ਅਪਨਿਵੇਸ਼ ਮੈਂ ਕਹਿੰਦਾ, ਚਲੋ ਡਿਸਇਨਵੈਸਟਮੈਂਟ ਥੋੜਾ ਜਿਹਾ ਚਲੰਤ ਜਿਹਾ ਸ਼ਬਦ ਹੈ, ਸਮਝ ਜਲਦੀ ਆ ਜਾਂਦਾ। ਪਹਿਲਾਂ ਜਿਹੜੀ ਪੰਜਾਬ PTL ਜਿਹੜੀ ਸੀਗੀ, ਪੰਜਾਬ ਟਰੈਕਟਰਸ ਲਿਮਿਟਡ, ਉਹਦੀ ਜਿਹੜੀ ਡਿਸਇਨਵੈਸਟਮੈਂਟ ਹੋਈ ਸੀ ਉਹ ਬੜੇ ਸ਼ੱਕ ਦੇ ਦਾਇਰੇ ਸੀ, ਜਿਹੜੀ 2002 ਤੇ 2007 ਦੀ ਗਵਰਨਮੈਂਟ ਵੇਲੇ ਹੋਈ ਹੈ। ਦੂਸਰੀ ਹੁਣ ਇਹ ਪੰਜਾਬ ਐਲਕਲੀਸ, ਇਹ ਜਿਹੜੀ ਹੋਈ ਹੈ, ਦੋਨੋਂ ਹੀ ਕਮਾਲ ਦੀ ਗੱਲਾਂ, ਵੈਸੇ ਦੋਨੋਂ ਇਹ ਹੈ ਕਿ ਦੋਨੋਂ ਕੈਪਟਨ ਅਮਰਿੰਦਰ ਸਿੰਘ ਦੇ ਕਾਰਜਕਾਲ 'ਚ ਹੋਈਆਂ ਨੇ, ਤੇ ਦੋਨੋਂ ਹੀ ਵਿਵਾਦਾਂ ਦੇ ਵਿੱਚ ਘਿਰੀਆਂ ਹੋਈਆਂ ਨੇ। ਇਹ ਜਿਹੜੀ ਹੈਗੀ ਹੈ, ਪਹਿਲਾਂ ਜੇ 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 ਥੋੜੀ ਜਿਹੀ ਜਾਣਕਾਰੀ ਇਹ ਦੇ ਦਿਓ ਕਿ ਡਿਸਇਨਵੈਸਟਮੈਂਟ ਹੁੰਦੀ ਕੀ ਆ? ਡਿਸਇਨਵੈਸਟਮੈਂਟ ਜਿਹੜੀ ਹੁੰਦੀ ਹੈ ਨਾ ਰੰਧਾਵਾ ਸਾਹਿਬ, ਉਹ ਆਪਾਂ ਉਹਨੂੰ ਕਹਿੰਦੇ ਹਾਂ ਵੀ ਜਦੋਂ ਕਿਸੇ ਵੀ ਵੱਡੇ ਅਦਾਰੇ ਦੇ ਵਿੱਚ ਜਿਹੜੀ ਸਰਕਾਰ ਦੀ ਇਕੁਇਟੀ ਹੈਗੀ ਆ, ਸਰਕਾਰ ਦੀ ਹਿੱਸੇਦਾਰੀ ਹੈ ਵੱਡੀ, ਉਹ ਜਦੋਂ ਆਪਣਾ ਹਿੱਸਾ ਪ੍ਰਾਈਵੇਟ ਸੈਕਟਰ ਨੂੰ ਵੇਚ ਦਿੰਦਾ, ਉਹਨੂੰ ਕਹਿੰਦੇ ਡਿਸਇਨਵੈਸਟਮੈਂਟ, ਮਤਲਬ ਕਿ ਆਪਣੀ ਪੂੰਜੀ ਕੱਢ ਲੈਣਾ।
ਤੇ ਉਹ ਜਿਹੜੀ ਮੈਂ ਤੁਹਾਨੂੰ ਦੱਸਿਆ ਜਿਵੇਂ ਕਿ ਪਹਿਲਾਂ ਤਾਂ ਕਈ ਕੰਪਨੀਆਂ ਪਹਿਲਾਂ ਵੀ ਵਿਕੀਆਂ ਨੇ, ਐਦਾਂ ਨਹੀਂ ਕਿ ਪਹਿਲਾਂ ਹੀ ਕੋਈ ਪਹਿਲੀਆਂ ਦੂਜੀਆਂ ਕੰਪਨੀਆਂ ਨੇ, ਪਹਿਲਾਂ ਵੀ ਵਿਕਦੀਆਂ ਰਹੀਆਂ ਨੇ, ਲੇਕਿਨ ਇਹ ਦੋ ਵੱਡੀਆਂ ਕੰਪਨੀਆਂ ਮੈਂ ਇਸ ਕਰਕੇ ਜ਼ਿਕਰ ਕਰ ਰਿਹਾ ਕਿ ਦੋਨੋਂ ਹੀ ਬਹੁਤ ਪ੍ਰੋਫਿਟ ਦੇ ਵਿੱਚ ਸੀਗੀਆਂ, ਚੰਗੀਆਂ ਪ੍ਰੋਫਿਟ ਦੇ। ਦੇਖੋ ਉਸ ਜਿਹੜੀ ਪੀਟੀਐਲ ਦੀ ਮੈਂ ਗੱਲ ਕਰ ਰਿਹਾ, ਉਸ ਤੋਂ ਬਾਅਦ ਪਹਿਲਾਂ ਡਾਬਰ ਵਾਲਿਆਂ ਨੇ ਖਰੀਦੀ, ਫਿਰ ਉਸ ਤੋਂ ਬਾਅਦ ਟੈਕ ਮਹਿੰਦਰਾ ਨੇ ਉਸ ਤੋਂ ਲੈ ਲਿਆ, ਤੇ ਅੱਜ ਟੈਕ ਮਹਿੰਦਰਾ ਵਾਲੇ ਜਿਹੜੇ ਹੈਗੇ ਆ ਉਹ ਉਹਨੂੰ ਬਹੁਤ ਸ਼ਾਨਦਾਰ ਚਲਾ ਰਹੇ ਆ। ਹਾਲਾਂਕਿ ਉਹਨਾਂ ਨੇ ਸਾਡਾ ਜਿਹੜਾ ਨਾਂ ਸੀ ਸਵਰਾਜ ਉਹੀ ਰੱਖਿਆ, ਬਾਕੀ ਸਾਰਾ ਕੁਝ ਉਹਨਾਂ ਕੋਲ ਆ। ਪਰ ਚਲੋ ਅੱਜ ਆਪਾਂ ਉਹਨਾਂ ਦੀ ਗੱਲ ਨਹੀਂ ਕਰ ਰਹੇ, ਅੱਜ ਆਪਾਂ ਪੰਜਾਬ ਐਲਕਲੀਜ਼ ਦੀ ਗੱਲ ਕਰ ਰਹੇ ਹਾਂ। ਪੰਜਾਬ ਐਲਕਲੀਜ਼ ਜਿਹੜੀ ਹੈਗੀ ਹੈ ਇਹ ਵੀ ਪੰਜਾਬ ਦੀ ਬਹੁਤ ਵੱਡੀ ਇਹੋ ਜਿਹੀ ਕੰਪਨੀ ਸੀ ਜਿਹੜੀ ਚੰਗੇ ਪ੍ਰੋਫਿਟ 'ਚ ਰਹੀ ਆ ਹਮੇਸ਼ਾ ਹੀ, ਸਿਰਫ ਉਹਨਾਂ ਦਿਨਾਂ 'ਚ ਹੀ ਇਹ ਘਾਟੇ 'ਚ ਜਾਂਦੀ ਰਹੀ ਹੈ ਜਦੋਂ ਪੰਜਾਬ 'ਚ ਅਚਾਨਕ ਬਿਜਲੀ ਦੀਆਂ ਦਰਾਂ ਬਹੁਤ ਵੱਧ ਜਾਂਦੀਆਂ ਸੀਗੀਆਂ। ਅਦਰਵਾਈਜ਼ ਇਹ ਜਿਹੜੀ ਕੰਪਨੀ ਹੈਗੀ ਹੈ ਬਹੁਤ ਪ੍ਰੋਫਿਟ 'ਚ ਦੀ, ਇੱਕ ਕਾਸਟਿਕ ਸੋਡਾ, ਲਿਕੁਇਡ ਜਿਹੜੀ ਕਲੋਰੀਨ ਹੈ, ਇਸ ਤਰ੍ਹਾਂ ਦੀਆਂ ਚੀਜ਼ਾਂ ਇਹਦੇ ਸਮੇਤ ਹੋਰ ਬਹੁਤ ਸਾਰੀਆਂ ਕੈਮੀਕਲ ਜਿਹੜੇ ਹੈਗੇ ਆ ਉਹ ਸਪਲਾਈ ਕਰਨ ਦਾ ਕੰਮ ਕਰਦੇ ਆ, ਤੇ ਬਹੁਤ ਪ੍ਰੋਫਿਟ 'ਚ ਸੀ ਕੰਪਨੀ। ਮੈਂ ਇਸੇ ਜਿਹੜੀ ਸੰਜੀਵ ਬਰਿਆਣਾ ਹੋਰਾਂ ਦੀ ਰਿਪੋਰਟ ਹੈਗੀ ਹੈ ਉਹ ਜਦੋਂ ਮੈਂ ਸਾਰੀ ਪੜ੍ਹ ਰਿਹਾ ਸੀ ਤਾਂ ਮੈਂ ਉਹਦੇ ਵਿੱਚ ਦੇਖਿਆ ਕਿ 3 ਸਾਲ ਲਗਾਤਾਰ ਕੰਪਨੀ ਨੇ 55 ਕਰੋੜ ਰੁਪਇਆ ਇੱਕ ਵਾਰੀ, 8.86 ਕਰੋੜ ਰੁਪਇਆ ਇੱਕ ਵਾਰੀ, ਔਰ 8.24 ਕਰੋੜ ਉਸ ਸਾਲ ਜਿਸ ਸਾਲ ਇਸ ਨੂੰ ਵੇਚਿਆ ਗਿਆ ਜਾਂ ਜਿਸ ਸਾਲ ਇਸ ਦੀ ਡਿਸਇਨਵੈਸਟਮੈਂਟ ਦੀ ਪ੍ਰਕਿਰਿਆ ਪੂਰੀ ਕੀਤੀ ਗਈ, ਉਸ ਸਾਲ ਵੀ 8 ਕਰੋੜ ਰੁਪਏ ਦਾ ਪ੍ਰੋਫਿਟ ਸੀ ਇਸ ਕੰਪਨੀ ਨੂੰ। ਸੋ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਵੀ ਕਿੰਨੀ ਇੰਪੋਰਟੈਂਟ ਕੰਪਨੀ ਸੀ। ਇਸ ਤੇ ਸਵਾਲ ਦੋ ਉੱਠ ਰਹੇ ਨੇ, ਇੱਕ ਪਹਿਲਾਂ ਤਾਂ ਇਹ ਕਿ ਜਿਹੜੇ ਇਸ ਕੰਪਨੀ ਦੇ ਮੁਲਾਜ਼ਮ ਸੀ ਉਹਨਾਂ ਨੇ ਹੀ ਮਤਲਬ ਕੰਪਨੀਆਂ ਬਣਾ ਕੇ ਕਿਹਾ ਤਾਂ ਜਾ ਰਿਹਾ ਕਥਿਤ ਤੌਰ ਤੇ ਵੀ ਇਹ ਜਾਲੀ ਕੰਪਨੀਆਂ ਸੀ। ਜਿਸ ਸਾਲ ਇਹ ਕੰਪਨੀ ਨੇ ਸਾਰਾ ਇਨਵੈਸਟਮੈਂਟ ਖਰੀਦੀ, ਡਿਸਇਨਵੈਸਟਮੈਂਟ ਮਤਲਬ ਹਿੱਸੇਦਾਰੀ ਸਰਕਾਰ ਦੀ ਖਰੀਦੀ ਹੈ, ਉਸੇ ਸਾਲ ਹੀ ਕੰਪਨੀ ਬਣਾਈ ਗਈ ਹੈ, ਔਰ ਜਿਸ ਜਿਹੜੇ ਵਿਅਕਤੀ ਦੀ ਹੈ ਉਹ ਵਿਅਕਤੀ ਮਤਲਬ ਉਹਦਾ MD ਰਿਹਾ ਹੈ, ਸਰਕਾਰ ਦਾ ਸੀਨੀਅਰ IAS ਅਫਸਰ ਹੈ, ਉਹਦੇ ਮਤਲਬ ਰਿਸ਼ਤੇਦਾਰੀ ਦੇ ਵਿੱਚ ਸਹੁਰਾ ਸਾਹਿਬ ਨੇ ਜਿਨ੍ਹਾਂ ਦੀ ਇਹ ਕੰਪਨੀ ਹੈ। ਸੋ ਕਈ ਵਾਰੀ ਜਦੋਂ ਇਸ ਤਰ੍ਹਾਂ ਦੀਆਂ ਚੀਜ਼ਾਂ ਆਉਂਦੀਆਂ ਨੇ ਤਾਂ ਸ਼ੱਕ ਦੇ ਦਾਇਰੇ ਕਿਉਂਕਿ ਵੱਡੇ ਹੋ ਜਾਂਦੇ ਆ, ਵਿਸ਼ਾਲ ਹੋ ਜਾਂਦੇ ਆ। ਮੈਂ ਥੋੜਾ ਜਿਹਾ ਰਿਪੀਟ ਕਰਾਂ ਕਿ ਜਿਹੜੀ ਜਦੋਂ ਇਹ ਸਰਕਾਰ ਨੇ ਆਪਣੇ ਪੈਸੇ ਕੱਢੇ ਵਿੱਚੋਂ ਡਿਸਇਨਵੈਸਟ ਕੀਤਾ, ਉਸ ਤੋਂ ਬਾਅਦ ਜਿਹੜੀ ਕੰਪਨੀ ਨੇ ਇਹਦੇ ਸ਼ੇਅਰ ਖਰੀਦੇ ਸਰਕਾਰ ਵਾਲੇ, ਉਹ ਕੰਪਨੀ ਜਿਸ ਵਿਅਕਤੀ ਦੀ ਸੀ ਜਾਂ ਜਿਹਦਾ ਉਹਦੇ ਵਿੱਚ ਨਾਂ ਸੀ ਉਹਦਾ ਜਵਾਈ ਇਸ ਕੰਪਨੀ ਦਾ MD ਰਿਹਾ ਸੀ। ਇਹਦਾ ਮਤਲਬ ਜੇ ਆਮ ਤੌਰ ਤੇ ਸਰਕਾਰੀ ਅਦਾਰੇ ਘਾਟੇ ਚ, ਬਹੁਤ ਸਾਰੇ ਅਦਾਰੇ ਘਾਟੇ ਚ ਨੇ, ਪਰ ਇਹ ਅਦਾਰਾ ਘਾਟੇ ਚ ਨਹੀਂ ਸੀ, ਫਿਰ ਵੀ ਡਿਸਇਨਵੈਸਟ ਕੀਤਾ ਗਿਆ। ਡਿਸਇਨਵੈਸਟਮੈਂਟ ਆਮ ਤੌਰ ਤੇ ਅਧਿਕਾਰੀਆਂ ਦੀ ਪ੍ਰਪੋਜ਼ਲ ਤੇ ਜਾਂ ਬੋਰਡ ਆਫ ਡਾਇਰੈਕਟਰਸ ਦੀ ਪ੍ਰਪੋਜ਼ਲ ਤੇ ਹੁੰਦੀ ਆ ਕਿ ਇਹਦਾ ਫਾਇਦਾ ਨਹੀਂ ਰਿਹਾ, ਇਹ ਪੈਸੇ ਇੱਥੇ ਜਿਹੜੇ ਸੇਫ ਨਹੀਂ ਆ, ਇਹ ਪੈਸੇ ਕੱਢ ਲਏ ਸਰਕਾਰ। ਆਮ ਤੌਰ ਤੇ ਇਹਦੇ ਆਧਾਰ ਇਹਦੀ ਇਹ ਗੱਲ ਹੁੰਦੀ ਹੈ, ਪਲੀ ਲਈ ਜਾਂਦੀ ਹੈ। ਸੋ ਜਿਸ ਵਿਅਕਤੀ ਨੇ ਇਸ ਪ੍ਰਪੋਜ਼ਲ ਨੂੰ ਪੇਸ਼ ਕੀਤਾ ਹੋਊਗਾ ਜਾਂ ਜਿਹੜਾ MD ਸੀ ਜੇ ਪੇਸ਼ ਨਾ ਵੀ ਕੀਤਾ ਹੋਵੇ, ਉਹਨੂੰ ਇਹਦੀਆਂ ਬਰੀਕੀਆਂ ਪਤਾ ਸੀ ਕਿ ਇਹ ਮਾੜਾ ਸੌਦਾ ਨਹੀਂ ਹੈ। ਸੋ ਇਹ ਜਿਹੜਾ ਸੌਦਾ ਹੈ, ਜੇ ਇਹ ਕੌਡੀਆਂ ਦੇ ਭਾਅ ਹੋਇਆ ਕੰਪੈਰੇਟਿਵਲੀ, ਤਾਂ ਇਹਦਾ ਮਤਲਬ ਹੈ ਕਿ ਜਾਣ ਬੁੱਝ ਕੇ ਫਾਇਦਾ ਪਹੁੰਚਾਇਆ ਗਿਆ, ਫਾਇਦਾ ਪਹੁੰਚਾਇਆ ਗਿਆ ਕਿ ਫਾਇਦਾ ਲਿਆ ਗਿਆ। ਹੁਣ ਸਹੁਰਾ ਡੰਮੀ ਹੈ ਜਾਂ ਨਹੀਂ ਡੰਮੀ, ਕਿ ਉਹ ਸੱਚਮੁੱਚ ਕਾਰੋਬਾਰੀ ਆ, ਇਹਦੇ ਬਾਰੇ ਥੋੜਾ ਤੁਸੀਂ ਅੱਗੇ ਦੱਸ ਦਿਓ ਜੀ। ਮੈਂ ਉਹੀ ਗੱਲ ਕਰ ਰਿਹਾ ਕਿ ਇਹ ਜਿਹੜੀ ਕੰਪਨੀ ਜਿਹਦੇ ਰਾਹੀਂ ਖਰੀਦੀ ਗਈ, ਇਹ ਜਿਹੜੀ ਦੁਰਵਾ ਇਨਫਾਟੈਕ ਹੈ ਜਿਹਦੇ ਜਿਹਨੂੰ ਸ਼ੇਅਰ ਜਿਹੜੇ ਹੈਗੇ ਆ ਟ੍ਰਾਂਸਫਰ ਕੀਤੇ ਗਏ ਆ, ਮਤਲਬ ਜਾਂ ਉਹਨਾਂ ਨੇ ਖਰੀਦੇ ਆ, ਉਹ ਦੁਰਵਾ ਜਿਹੜੀ ਕੰਪਨੀ ਹੈ ਉਹ IAS ਅਫਸਰ ਜਿਹੜੇ ਹੈਗੇ ਨੇ ਉਹਨਾਂ ਦੇ ਸਹੁਰਾ ਸਾਹਿਬ ਦੀ ਹੈ। ਹੁਣ ਇਹ ਮੈਂ ਜਿਹੜੀ ਗੱਲ ਕਰ ਰਿਹਾ ਵੀ ਬੇਸ਼ੱਕ ਸਾਰਾ ਕੁਝ ਠੀਕ ਹੀ ਹੋਵੇ, ਪਰ ਜਿਹੜੇ ਕਰਮਚਾਰੀ ਇਸ ਕਿਸਮ ਦਾ ਆਰੋਪ ਲਗਾ ਕੇ ਇਸ ਮਾਮਲੇ ਨੂੰ ਪੰਜਾਬ ਐਂਡ ਹਰਿਆਣਾ ਹਾਈ ਕੋਰਟ 'ਚ ਲੈ ਕੇ ਗਏ ਨੇ, ਔਰ ਉਹਨਾਂ ਨੇ ਜੋ ਦਲੀਲਾਂ ਦਿੱਤੀਆਂ ਹੋਈਆਂ ਨੇ, ਫਿਰ ਤੁਹਾਨੂੰ ਇਸ ਤੇ ਸ਼ੱਕ ਕਰਨ ਦੀ ਸੂਈ ਜਿਹੜੀ ਹੈ ਆਪਣੇ ਆਪ ਹੀ ਤੁਹਾਡੀ ਗਹਿਰੀ ਹੋ ਜਾਂਦੀ ਹੈ, ਇਹ 'ਚ ਮਤਲਬ ਮੇਰਾ ਕੋਈ ਸੰਦੇਹ ਨਹੀਂ ਹੈ ਮੈਨੂੰ ਤਾਂ। ਦੂਸਰੀ ਗੱਲ ਇਹਦੇ 'ਚ ਸੀਗੀ ਕਿ 75 ਲੱਖ ਜਿਹੜਾ ਸ਼ੇਅਰ ਹੈ ਉਹ ਮਤਲਬ ਦਿੱਤਾ ਗਿਆ ਇਸ ਕੰਪਨੀ ਨੂੰ, ਜਿਹੜੀ ਕਿ 2021 'ਚ ਬਣੀ, ਔਰ ਸਾਰੀ ਪ੍ਰਕਿਰਿਆ ਜਿਹੜੀ ਹੈਗੀ ਆ ਉਸੇ ਸਾਲ 'ਚ ਉਸ ਕੰਪਨੀ ਦੀ ਪੂਰੀ ਕਰਤੀ ਜਿਹੜੀ PACL ਹੈ। ਹੁਣ ਤੁਸੀਂ ਦੇਖੋ ਵੀ ਇਹਦਾ ਮਤਲਬ ਇਹ ਹੈ ਕਿ ਇਹ ਡੰਮੀ ਕੰਪਨੀ ਖੜੀ ਕਰਕੇ ਇਹ ਖਰੀਦੀ ਗਈ, ਇੱਕ ਤਾਂ ਸ਼ੱਕ ਇਹ ਹੈ। ਦੂਸਰਾ, ਜਿਹੜੇ ਦੋ ਬੰਦਿਆਂ ਨੂੰ ਦਿੱਤੀ ਗਈ, ਇੱਕ ਜਿਹੜਾ ਇਸੇ ਕੰਪਨੀ ਦਾ ਮਾਰਕੀਟਿੰਗ ਹੈੱਡ ਹੈ ਨਵੀਨ ਚੋਪੜਾ, ਬਹੁਤ 40 ਲੱਖ ਦੇ ਕਰੀਬ ਕਰੀਬ ਜਿਹੜੇ ਸ਼ੇਅਰ ਹੈ ਉਹ ਉਸ ਨੂੰ ਦਿੱਤੇ ਗਏ। ਜਿਸ ਦਿਨ ਉਹਨੇ ਅਸਤੀਫਾ ਦਿੱਤਾ ਉਸੇ ਦਿਨ ਹੀ ਉਹ ਜਿਹੜੀ ਨਵੀਂ ਪ੍ਰਾਈਵੇਟ ਕੰਪਨੀ ਬਣੀ ਸੀ ਉਸੇ ਦਾ ਉਹ MD ਬਣ ਗਿਆ। ਹਾਲਾਂਕਿ ਉਹਨਾਂ ਨੇ ਤਾਂ ਇਸ ਰਿਪੋਰਟ ਦੇ ਵਿੱਚ ਆਪਣਾ ਵਰਜਨ ਵੀ ਪ੍ਰੋਪਰ ਦਿੱਤਾ ਹੈ ਕਿ ਜੀ ਉਹਨਾਂ ਨੂੰ ਜਿਹੜੇ
क्योंकि जिहड़ी उन्होंने डिमांड की सी सैलरी की वह डिमांड वह पूरी नहीं सी कर पा रही कंपनी, तो उसके बदले उन्होंने शेयर दिते गए कुछ राइडर लगा के कि इस कंपनी का जरा टर्न ओवर है 25% तो नाल दी नाल उन्हां दे खाते च आ गए, लेकिन अगले जेडे शेयर है वह शेयर उदों उन्हां दे खाते च आणगे जदों तुसीं अगले साल इसका टर्न ओवर जिहड़ा हैगा वह 1.5 गुणा कर दोगे। सो कह रहे उन्हां दा कहण तो भाव है कि मैनू कोई गिफ्ट नहीं दिता गया, मैं डिजर्व करता सी, मेरा मेरा इन्ना लंबा तजर्बा है। 97 च वह इस कंपनी च एक जूनियर इंजीनियर के तौर पर भर्ती हुए सी, 2020 तुसीं देखो वह मार्केटिंग हैड सी इस कंपनी के, उसनों ही वह कहते मेरे उस जे मेरे 23-24 साल के तजर्बे को देख के मैनू MD उत्थे लगाया गया, तो जी मेरी सैलरी मार्केट के हिसाब से जी मेरी सैलरी बनती सी उस सैलरी के हिसाब से मैनू क्योंकि सैलरी नहीं दी जा रही थी इस करके मैनू शेयर ट्रांसफर किए गए। सो यह सारा जिहड़ा हैगा एक शक के दायरे च है केस, और जिहड़े मुलाजम ने ਉਹ ਇਸ ਗੱਲ ਨੂੰ ਹਾਈ ਕੋਰਟ 'ਚ ਵੀ ਲੈ ਕੇ ਗਏ ਨੇ, ਪਲੱਸ ਉਹਨਾਂ ਨੇ ਨਾਲ ਦੀ ਨਾਲ ਇਹਦੀ ਵਿਜੀਲੈਂਸ ਇਨਕੁਆਇਰੀ ਵੀ ਮੰਗੀ ਹੈ ਕਿ ਇਹਦੀ ਵਿਜੀਲੈਂਸ ਥੋਰੋ ਵਿਜੀਲੈਂਸ ਇਨਕੁਆਇਰੀ ਕੀਤੀ ਜਾਏ। ਹੁਣ ਸਵਾਲ ਇਹ ਹੈ ਕਿਉਂਕਿ ਮੈਂ ਇਹਦੇ ਵਿੱਚ ਇੱਕ ਪੁਆਇੰਟ ਰਹਿ ਗਿਆ ਉਹ ਇਹ ਕਿ ਜਦੋਂ ਡਿਸਇਨਵੈਸਟਮੈਂਟ ਕੀਤੀ ਗਈ ਤਾਂ ਪਿਛਲੀ ਸਰਕਾਰ ਵੇਲੇ 3 ਕੈਬਨਿਟ ਮੰਤਰੀਆਂ ਦੀ ਇੱਕ ਕੈਬਨਿਟ ਸਬ ਕਮੇਟੀ ਬਣਾਈ, ਇਹ ਜਿਹੜੀ ਕਮੇਟੀ ਬਣਾਈ ਰੰਧਾਵਾ ਸਾਹਿਬ ਇਹਦੇ 'ਤੇ ਕੈਬਨਿਟ ਸਬ ਕਮੇਟੀ, ਉਹ 'ਚ ਇੰਡਸਟਰੀ ਮਿਨਿਸਟਰ ਸੁੰਦਰ ਸ਼ਾਮ ਅਰੋੜਾ, ਵਿੱਤ ਮੰਤਰੀ ਮਨਪ੍ਰੀਤ ਬਾਦਲ ਔਰ ਜਿਹੜੇ ਸੈਕਿੰਡ ਇਨ ਕਮਾਂਡ ਸੀ ਪਿਛਲੀ ਕੈਪਟਨ ਸਰਕਾਰ ਵੇਲੇ ਬ੍ਰਹਮ ਮਹਿੰਦਰਾ, ਉਹ ਇਹਦੇ ਵਿੱਚ ਮੈਂਬਰ ਸੀਗੇ। ਉਹਨਾਂ ਨੇ ਹੀ ਮਤਲਬ ਇਹ ਮਾਮਲਾ ਜਿਹੜਾ ਉਹਨਾਂ ਦੇ ਸਾਹਮਣੇ ਆਇਆ ਕਿ ਇਹ ਜੀ ਕੰਪਨੀ ਘਾਟੇ 'ਚ ਹੈ, ਸੋ ਜੋ ਕੁਛ ਸੁੰਦਰ ਸ਼ਾਮ ਅਰੋੜਾ ਇਸ ਰਿਪੋਰਟ 'ਚ ਆਪਣੇ ਵਰਜਨ ਦੇ ਤੌਰ 'ਤੇ ਕਹਿ ਰਹੇ ਨੇ, ਉਹ ਕਹਿ ਰਹੇ ਆ ਕਿ ਸਾਡੇ ਸਾਹਮਣੇ ਸਾਨੂੰ ਇਹ ਦਿਖਾਇਆ ਗਿਆ ਕਿ ਇਹ ਕੰਪਨੀ ਬਹੁਤ ਘਾਟੇ 'ਚ ਹੈ, ਇਹਨੂੰ ਅੱਗੇ ਚਲਾਉਣਾ ਠੀਕ ਨਹੀਂ ਹੈ, ਸਰਕਾਰ ਕਿਉਂ ਇਹਦੇ ਵਿੱਚ ਆਪਣਾ ਇਨਵੈਸਟਮੈਂਟ ਹੋਰ ਵਧਾਈ ਜਾ ਰਹੀ ਹੈ, ਤਾਂ ਅਸੀਂ ਇਹ ਫੈਸਲਾ ਲਿਆ ਕਿ ਇਹਨੂੰ ਵੇਚ ਦਈਏ, ਤਾਂ ਅਸੀਂ ਪ੍ਰਪੋਜ਼ਲ ਜਿਹੜੀ ਬਣਾਈ ਸੀਗੀ ਉਹ ਅੱਗੇ ਜਾ ਕੇ ਦੇਤੀ। ਉਹਨਾਂ ਨੇ ਜਿਹੜਾ ਕੰਪਨੀ ਦੇ ਜਿਹੜੇ ਬੰਦੇ ਆ ਉਹ ਜਿਹੜਾ ਸਵਾਲ ਉਠਾ ਰਿਹਾ ਉਹ ਇੱਕ ਤਾਂ ਇਹ ਸਵਾਲ ਉਠਾ ਰਿਹਾ ਵੀ ਜਿਹੜੇ ਕੰਪਨੀ ਦੇ ਸ਼ੇਅਰ ਸੀਗੇ ਉਹ ਇੱਕ ਬਾਹਰੀ ਕੰਪਨੀ ਜਿਹੜੀ ਹੈਗੀ ਆ ਉਹਦੇ ਰਾਹੀਂ ਵੇਚੇ ਗਏ, ਜਦਕਿ ਪੰਜਾਬ ਸਰਕਾਰ ਦਾ ਆਪਣਾ ਡਾਇਰੈਕਟਰ ਰੇਟ ਆਫ ਡਿਸਇਨਵੈਸਟਮੈਂਟ ਬਣਿਆ ਹੋਇਆ ਉਹਦੇ ਰਾਹੀਂ ਇਹ ਨਹੀਂ ਵੇਚੇ ਗਏ। ਦੂਸਰਾ ਉਹਨਾਂ ਨੇ ਇਹ ਕਿਹਾ ਵੀ ਇਹ ਕੋਈ ਅਸੀਂ ਪਹਿਲੀ ਵਾਰ ਨਹੀਂ ਕੀਤਾ, ਇਸ ਤੋਂ ਪਹਿਲਾਂ ਅਕਾਲੀ ਦਲ ਦੇ ਟਾਈਮ 'ਚ ਵੀ ਇਹ ਇਸ਼ੂ ਆਇਆ, ਫਿਰ ਕਾਂਗਰਸ ਦੇ ਟਾਈਮ 'ਚ ਆਇਆ, ਦੋ ਵਾਰ ਇਹ ਆਇਆ, ਤੀਸਰੇ ਐਫਰਟ ਦੇ ਵਿੱਚ ਇਹ ਜਿਹੜੀ ਹੈਗੀ ਹੈ ਇਹ ਕੰਪਨੀ ਜਿਹੜੀ ਆ ਕਾਫੀ ਉਲਝਣ ਪੈਦਾ ਹੋ ਗਈ। ਇੰਦਰਪ੍ਰੀਤ ਜੀ ਦੋ ਤਿੰਨ ਚੀਜ਼ਾਂ ਕਲੀਅਰ ਕਰਿਓ, ਬੜਾ ਦਿਲਚਸਪ ਮਾਜਰਾ ਹੈ ਸਾਰਾ ਜਦੋਂ ਅਸੀਂ ਇਹਨੂੰ ਦੇਖਦੇ ਹਾਂ ਅੰਦਰ ਉੱਤਰ ਕੇ। ਪਹਿਲੀ ਗੱਲ ਤਾਂ ਪੰਜਾਬ ਅਲਕਲੀਸ ਐਂਡ ਕੈਮੀਕਲਸ ਲਿਮਿਟਡ ਇਹ ਕਿੱਡੀ ਕੁ ਵੱਡੀ ਕੰਪਨੀ ਸੀ, ਮਤਲਬ ਇਹਦੇ ਅਸਾਸੇ ਕਿੰਨੇ ਸੀ, ਕਿੰਨੇ ਕੁ ਥਾਂ 'ਚ ਬਣੀ ਹੋਈ ਸੀਗੀ, ਕਿੱਥੇ ਬਣੀ ਹੋਈ ਸੀ, ਔਰ ਇਹ ਲਗਭਗ ਜੇ ਇਹਨੂੰ ਦੇਖਿਆ ਜਾਵੇ ਤਾਂ ਓਵਰਆਲ ਮਾਰਕੀਟ ਦੇ ਲਿਹਾਜ਼ ਨਾਲ ਕਿੰਨੇ ਕੁ ਦੀ ਸੀ, ਤੇ ਫਿਰ ਇਹ ਵੇਚੀ ਕਿੰਨੇ ਦੀ ਗਈ, ਤੇ ਜਿਹੜਾ ਮੈਨੇਜਰ ਇਹਦਾ ਹੀ ਮੈਨੇਜਰ ਸੀ ਉਹਨੂੰ ਹੀ ਇਹਦੇ ਸ਼ੇਅਰ ਟ੍ਰਾਂਸਫਰ ਵੀ ਹੋਏ ਕਾਫੀ। ਉਂਝ ਇਹਦੇ ਜਿਹੜੇ ਮੁਲਾਜ਼ਮ ਸੀ ਉਹ ਹਾਈਕੋਰਟ 'ਚ ਗਏ, ਹੈ ਨਾ, ਹਾਈਕੋਰਟ ਦੇ ਵਿੱਚ ਜਾ ਕੇ ਉਹਨਾਂ ਨੇ ਪਟੀਸ਼ਨ ਪਾਈ, ਬੇਨਤੀ ਕੀਤੀ ਕਿ ਇਹ ਮਾਮਲਾ ਜਿਹੜਾ ਸ਼ੱਕੀ ਹੈ ਜੀ। ਰੰਧਾਵਾ ਸਾਹਿਬ ਦੇਖੋ ਮੈਂ ਜਿਵੇਂ ਤੁਹਾਨੂੰ ਪਹਿਲਾਂ ਕਿਹਾ ਕਿ ਕੰਪਨੀ ਕੋਲੇ ਕੰਪਨੀ ਟੋਟਲ 42 ਕਰੋੜ ਰੁਪਏ ਇੱਕ ਤਰ੍ਹਾਂ ਦੀ ਵਿਕੀ, ਸਰਕਾਰ ਦਾ ਆਪਣਾ ਸ਼ੇਅਰ 42 ਕਰੋੜ ਰੁਪਏ ਦਾ ਸੀ ਜਿਹੜਾ ਵੇਚਿਆ ਗਿਆ। ਇਸ ਕੰਪਨੀ ਦੀ ਜਿਹੜੀ ਫੈਕਟਰੀ ਜਿੱਥੇ ਲੱਗੀ ਹੋਈ ਹੈ ਨੰਗਲ ਦੇ ਵਿੱਚ ਜਿਹੜੀ ਲੱਗੀ ਹੈ ਫੈਕਟਰੀ, ਉਹਦੀ 88.5 ਏਕੜ ਜ਼ਮੀਨ ਹੈ ਉੱਥੇ, ਔਰ 10 ਏਕੜ ਦੇ ਕਰੀਬ ਕਰੀਬ ਜਿਹੜੀਆਂ ਦੋ ਕਲੋਨੀਆਂ ਬਣੇ ਹੋਏ ਨੇ। 28 ਏਕੜ 'ਚ ਇੱਕ ਪੁਰਾਣੀ ਕਲੋਨੀ ਸੀਗੀ ਇਸੇ ਕੰਪਨੀ ਦੇ ਜਿਹੜੇ ਕਰਮਚਾਰੀ ਹੈਗੇ ਨੇ, ਉਸ ਤੋਂ ਬਾਅਦ 8.5 ਏਕੜ ਦੇ ਵਿੱਚ ਇੱਕ ਹੋਰ ਨਵੀਂ ਕਲੋਨੀ ਉੱਥੇ ਬਣਾਈ ਗਈ, ਜਿਸ 'ਚ ਜਿਹੜੀ ਸਾਡੇ ਯਾਨੀ ਤੁਸੀਂ ਲਾ ਲਓ 10 ਜਾਂ 11 ਕਿੱਲੇ ਇਹਨਾਂ ਕੋਲੇ ਉੱਥੇ ਵੀ ਹੈਗੇ ਨੇ, ਜਿਹੜੀ ਜਿੱਥੇ ਕਲੋਨੀ ਬਣੀ ਹੋਈ ਹੈ। ਇਸ ਤੋਂ ਇਲਾਵਾ ਕੰਪਨੀ ਕੋਲੇ ਚੰਡੀਗੜ੍ਹ ਦੇ ਵਿੱਚ 775 ਯਾਰਡ ਦਾ ਇੱਕ ਵੱਡਾ ਪਲੋਟ ਹੈਗਾ ਜਿਹੜਾ ਇੱਥੇ ਮਤਲਬ ਕੰਪਨੀ ਦਾ ਇੱਥੇ ਬਣਾਇਆ, ਜੋ ਮੈਂ ਇਸ ਰਿਪੋਰਟ ਦੇ ਅਨੁਸਾਰ ਪੜ੍ਹ ਰਿਹਾ। ਇਹ ਕੰਪਨੀ ਤੁਸੀਂ ਆਪਣੇ ਆਪ ਅੰਦਾਜ਼ਾ ਲਗਾ ਲਓ ਕਿ ਜੇ ਅਸੀਂ 42 ਕਰੋੜ ਦੀ ਵੇਚ ਰਹੇ ਹਾਂ ਤੇ 100 ਏਕੜ ਦੇ ਤਕਰੀਬ ਤਾਂ ਇਹਦੇ ਕੋਲ ਜ਼ਮੀਨ ਹੈ, ਤੇ ਤੁਸੀਂ ਆਪਣੇ ਆਪ ਲਗਾ ਲਓ ਵੀ ਕਿੰਨੇ ਦੀ, ਤਾਂ 50 ਕਰੋੜ ਤੋਂ ਜੇ ਇਕੱਲਾ 50 ਲੱਖ ਰੁਪਇਆ ਵੀ ਲਗਾਈਏ, ਹਾਲਾਂਕਿ ਇਹ ਸ਼ਹਿਰ ਦੇ ਬਿਲਕੁਲ ਅੰਦਰ ਆਈ ਹੋਈ ਜ਼ਮੀਨ ਹੈ, ਤੁਸੀਂ 50 ਲੱਖ ਰੁਪਏ ਦੇ ਕਿੱਲੇ ਦੇ ਹਿਸਾਬ ਨਾਲ ਵੀ ਲਗਾਓਗੇ ਤਾਂ ਇਹ 50 ਕਰੋੜ ਰੁਪਏ ਦੀ ਵੈਸੀ ਬਣ ਜਾਂਦੀ ਹੈ। ਮੈਂ ਉਹਦੇ ਵਿੱਚ ਹਜੇ ਚੰਡੀਗੜ੍ਹ ਵਾਲਾ ਜਿਹੜਾ ਪਲੋਟ ਹੈ, ਹੋ ਸਕਦਾ ਉਹ ਖੁਦ ਹੀ ਇਕੱਲਾ 50 ਕਰੋੜ ਦਾ ਹੋਵੇ, ਮੈਂ ਉਹਨੂੰ ਵਿੱਚ ਸ਼ਾਮਿਲ ਨਹੀਂ ਕਰ ਰਿਹਾ। ਇਸ ਤੋਂ ਇਲਾਵਾ ਕੰਪਨੀ ਦੀ ਜਿਹੜੀ ਮਸ਼ੀਨਰੀ ਹੈ ਮੈਂ ਉਹਨੂੰ ਵੀ ਸ਼ਾਮਿਲ ਨਹੀਂ ਕਰ ਰਿਹਾ ਕਿ ਅੰਦਰ ਮਸ਼ੀਨਰੀ ਕਿੰਨੇ ਦੀ ਲੱਗੀ ਹੋਈ ਹੈ, ਕਿਉਂਕਿ ਇਹ
ਜਿਹੜੇ ਡਿਸਇਨਵੈਸਟਮੈਂਟ ਕਰਦੇ ਆ ਇਹ ਉਹ ਬਹੁਤ ਲੋਅਰ ਕੀਮਤ ਤੇ ਲਗਾਉਂਦੇ ਆ, ਹਾਇਰ ਤਾਂ ਕੀਮਤ ਕੋਈ ਦਿੰਦਾ ਨਹੀਂ। ਉਹ ਇਹ ਕਹਿ ਕੇ ਕਿ ਜੀ ਬਹੁਤ ਪੁਰਾਣੀ ਹੋ ਗਈ, ਸਾਨੂੰ ਤਾਂ ਮਸ਼ੀਨਰੀ ਨਵੀਂ ਬਣਾਉਣੀ ਪਏਗੀ, ਤਾਂ ਇਹ ਤਾਂ ਜੰਕ ਹੈ, ਇਹਨੂੰ ਵਾਚਣਾ ਹੀ ਪਏਗਾ, ਵੇਚਣਾ ਹੀ ਪਏਗਾ। ਸੋ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਵੀ ਅਦਰਵਾਈਜ਼ ਵੀ ਇਸ ਕੰਪਨੀ ਕੋਲ 100 ਕਰੋੜ ਰੁਪਏ ਦੇ ਜਿਹੜੇ ਐਸੈਟਸ ਤਾਂ ਉਹ ਨੇ ਜਿਹੜੇ ਬਿਲਕੁਲ ਜਿਹਨੂੰ ਕਹਿੰਦੇ ਆ ਵੀ ਇਹ ਤਾਂ ਜਦੋਂ ਮਰਜ਼ੀ ਵੇਚ ਲਓ 100 ਕਰੋੜ ਰੁਪਏ ਦਾ, ਹਨਾ ਵੀ 772 ਗਜ਼ ਦਾ ਜਿਹੜਾ ਪਲੋਟ ਅਗਰ ਚੰਡੀਗੜ੍ਹ ਦੇ ਵਿੱਚ ਹੈ ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਵੀ ਉਹ ਕਿੰਨੇ ਕੁ ਦਾ ਹੋਏਗਾ। ਤੇ ਇਹ 42 ਕਰੋੜ ਰੁਪਏ ਚ ਮਤਲਬ ਡਿਸਇਨਵੈਸਟ ਕਰਤੀ, ਤੇ ਇਹ ਸਵਾਲ ਤਾਂ ਉੱਠਣੇ ਲਾਜ਼ਮੀ ਹੈਗੇ ਹੀ ਨੇ। ਨਹੀਂ ਇਹਦਾ ਇਹਦਾ ਇੱਕ ਸਵਾਲ ਹੋਰ ਜ਼ਿਆਦਾ ਅਹਿਮ ਆ ਕਿ ਕੀ ਜਦੋਂ ਡਿਸਇਨਵੈਸਟਮੈਂਟ ਕੀਤੀ ਜਾਂਦੀ ਆ ਉਦੋਂ ਮਾਰਕੀਟ ਦੇ ਵਿੱਚੋਂ ਕੋਈ ਪਲੇਅਰ ਪ੍ਰਾਈਵੇਟ ਪਲੇਅਰ ਟੈਂਡਰਾਂ ਨਾਲ ਕਾਲ ਨਹੀਂ ਕੀਤੇ ਜਾਂਦੇ? ਤੁਸੀਂ ਸਬ ਕਮੇਟੀ ਦਾ ਜ਼ਿਕਰ ਕਰ ਰਹੇ ਹੋ, ਸਬ ਕਮੇਟੀ 3 ਮੈਂਬਰੀ ਕਮੇਟੀ ਜਿਹੜੀ ਸੁੰਦਰ ਸ਼ਾਮ ਅਰੋੜਾ, ਬ੍ਰਹਮ ਮਹਿੰਦਰਾ ਤੇ ਮਨਪ੍ਰੀਤ ਬਾਦਲ, ਜੇ ਸੁੰਦਰ ਸ਼ਾਮ ਅਰੋੜਾ ਸ਼ੱਕ ਦੇ ਦਾਇਰਿਆਂ ਚ ਉਹਨਾਂ ਨੂੰ ਪਾਸੇ ਵੀ ਰੱਖ ਲਓ ਅੱਜ ਦੇ ਦਿਨ ਚ, ਕਿਉਂਕਿ ਵਿਜੀਲੈਂਸ ਜਾਂਚ ਦੇ ਘੇਰੇ ਚ, ਅਸੀਂ ਨਹੀਂ ਕਹਿ ਰਹੇ। ਦੂਜੇ 2 ਵਿਅਕਤੀ ਤਾਂ ਹਮੇਸ਼ਾ ਆਪਣੇ ਆਪ ਨੂੰ ਕਹਿੰਦੇ ਆ ਕਿ ਉਹ ਬੜੇ ਅਸੂਲ ਪ੍ਰਸਤ ਆ। ਮੈਂ ਬ੍ਰਹਮ ਮਹਿੰਦਰਾ ਦੇ ਉੱਤੇ ਵੀ ਜੇ ਵਿਜੀਲੈਂਸ ਦੇ ਕੇਸ ਨੂੰ ਮੰਨ ਲਵਾਂ ਕਿ ਉਹਨਾਂ ਨੇ ਆਮਦਨ ਤੋਂ ਵੱਧ ਜਾਇਦਾਦ ਬਣਾਈ ਆ, ਅਸੀਂ ਉਹਨਾਂ ਨੂੰ ਵੀ ਪਲ ਦੀ ਪਲ ਪਾਸੇ ਰੱਖ ਲਈਏ। ਇਕੱਲੇ ਮਨਪ੍ਰੀਤ ਬਾਦਲ ਹੀ ਸੀਗੇ ਜਿਹੜੇ ਸਦਾ ਦਾਵਾ ਕਰਦੇ ਨੇ, ਪਰ ਉਹਨਾਂ ਦੇ ਖਿਲਾਫ਼ ਵੀ ਤਾਂ ਹੁਣ ਪੰਗੇਬਾਜ਼ੀ ਜਾਂਚ ਚੱਲ ਰਹੀ ਆ, ਉਹਨਾਂ ਦਾ ਵੀ ਇੱਕ ਪਲਾਟ ਲੈਣ ਦੇ ਲੈਣ ਦੇਣ ਦਾ ਮਾਮਲਾ ਅਜੇ ਸ਼ੱਕ ਦੇ ਦਾਇਰਿਆਂ ਚ। ਖੈਰ ਜਦੋਂ ਇਹ ਲੋਕ ਇਹ ਕਹਿੰਦੇ ਜੀ ਸਾਨੂੰ ਪ੍ਰਪੋਜ਼ਲ ਦਿੱਤੀ ਗਈ, ਸਾਨੂੰ ਤਾਂ ਇਹ ਪੇਸ਼ ਕੀਤਾ ਗਿਆ ਵੀ ਇਹ ਹੁਣ ਘਾਟੇ 'ਚ ਜਾ ਰਹੀ, ਤੇ ਉਸੇ ਸਾਲ ਇਹ ਘਾਟੇ 'ਚ ਨਹੀਂ ਸੀ, 8 ਕਰੋੜ ਦਾ ਲਾਭ ਕਮਾ ਰਹੀ ਹੈ, ਤਾਂ ਫਿਰ ਇਹਨਾਂ ਨੇ ਕਿਹੜੀਆਂ ਐਨਕਾਂ ਨਾਲ ਦੇਖਿਆ ਜੀ? ਨੰਬਰ 1 ਤੇ ਨੰਬਰ 2 ਕਿ ਜੇ ਤੁਹਾਨੂੰ ਕਿਸੇ ਅਧਿਕਾਰੀ ਨੇ ਰਿਪੋਰਟ ਪੇਸ਼ ਕੀਤੀ ਆ, ਤੁਸੀਂ 3 ਮੈਂਬਰੀ ਕਮੇਟੀ ਦੇ ਅਹਿਮ ਜ਼ਿੰਮੇਦਾਰ ਹਿੱਸਾ ਕੈਬਨਿਟ ਦੇ ਉੱਪਰਲੇ ਤੁਸੀਂ ਪਾਏਦਾਨ ਤੇ ਬੈਠੇ ਹੋ, ਤੁਸੀਂ ਜਾ ਕੇ ਦੇਖਣਾ ਵੀ ਮੁਨਾਸਿਬ ਨਹੀਂ ਸਮਝਿਆ ਕਿ ਪੋਜੀਸ਼ਨ ਕੀ ਹੈ? ਆਪਣੇ ਘਰ ਦਾ ਮਰਲਾ ਵੇਚਣਾ ਜਾਂ ਖਰੀਦਣਾ ਹੋਵੇ ਤੇ ਪੂਰੀ ਕੀਮਤ ਲਾਉਂਦੇ ਜਾਂ ਦਿੰਦੇ ਹੋ? ਮੈਂ ਇਹ ਜ਼ਰੂਰ ਸਮਝਣਾ ਚਾਹੁੰਦਾ ਤੁਹਾਡੇ ਤੋਂ। ਦੇਖੋ ਰੰਧਾਵਾ ਸਾਹਿਬ, ਮੈਂ ਪਹਿਲਾਂ ਵੀ ਜਦੋਂ ਇਹ ਗੱਲ ਕੀਤੀ ਸੀਗੀ ਵੀ ਜਿਹੜੀ PTL ਵੀ ਆਪਾਂ ਡਿਸਇਨਵੈਸਟਮੈਂਟ ਕੀਤੀ ਆ PTL ਦੀ ਵੀ, ਉਹਦੇ ਮਾਮਲੇ 'ਚ ਵੀ ਇਸੇ ਤਰ੍ਹਾਂ ਦੇ ਹੀ ਸਵਾਲ ਉੱਠੇ ਸੀ ਉਦੋਂ ਵੀ ਕਿ ਇੱਕ ਅਦਾਰਾ ਜਿਹੜਾ ਕਰੋੜਾਂ ਰੁਪਏ ਦੇ ਮੁਨਾਫੇ ਦੇ ਵਿੱਚ ਹੈ, ਸਰਕਾਰ ਉਹਨੂੰ ਕਿਉਂ ਵੇਚ ਰਹੀ ਹੈ? ਤੇ ਇਹਦਾ ਮਤਲਬ ਸਾਫ਼ ਹੈ ਕਿ ਸਰਕਾਰ ਉਹਨੂੰ ਜਿਹੜਾ ਕੌਡੀਆਂ ਦੇ ਭਾਅ ਵੇਚ ਕੇ ਬਹੁਤ ਉਹਦੀ ਵੱਡੀ ਜਿਹੜੀ ਹਿੱਸੇਦਾਰੀ ਹੁੰਦੀ ਹੈ ਉਹ ਬਿਊਰੋਕਰੈਟਸ ਨੂੰ ਜਾਂ ਜਿਹੜੇ ਮੰਤਰੀ ਨੇ ਉਸ ਟਾਈਮ ਦੇ ਜਾਂ ਮੁੱਖ ਮੰਤਰੀ ਨੇ ਉਸ ਟਾਈਮ ਦੇ, ਜਿਹੜੇ ਵੀ ਬੰਦੇ ਉਸ ਟਾਈਮ ਦੇ ਜ਼ਿੰਮੇਵਾਰ ਨੇ ਜੋ ਇਹ ਚੀਜ਼ਾਂ ਕਰ ਰਹੇ ਨੇ, ਉਹਨਾਂ ਦੇ ਹਿੱਸੇ ਆਉਂਦੀਆਂ ਨੇ, ਕਿਉਂਕਿ ਇਹ ਇੰਨੇ ਛਿਪ ਛਪਾ ਕੇ ਜਾਂ ਚੁੱਪ ਚਾਪ ਕੰਮ ਹੁੰਦੇ ਨੇ ਕਿ ਇਹ ਪਤਾ ਵੀ ਨਹੀਂ ਲੱਗਣ ਦਿੰਦੇ। ਜਿਵੇਂ ਪੰਜਾਬ ਐਲਕਲੀਜ ਦੇ ਮਾਮਲੇ ਦੇ ਵਿੱਚ ਵੀ ਇੱਦਾਂ ਦਿੱਤਾ ਸੀਗਾ, ਬਹੁਤ ਲੰਬਾ ਟਾਈਮ ਤੱਕ ਇਹ ਚੱਲ ਰਹੀ ਸੀ ਗੱਲ, ਅਸੀਂ ਵੀ ਇਹਦਾ ਲਗਾਤਾਰ ਪਿੱਛਾ ਕਰ ਰਹੇ ਸੀ ਕਿ ਹਾਂ ਵਿਕ ਰਹੀ ਹੈ ਵਿਕ ਰਹੀ ਹੈ, ਲੇਕਿਨ ਜਦੋਂ ਵਿਕ ਗਈ ਤਾਂ ਬਿਲਕੁਲ ਪਤਾ ਵੀ ਨਹੀਂ ਚੱਲਿਆ ਕਿ ਕਦੋਂ ਵਿਕੀ ਹੈ। ਤਾਂ ਬਹੁਤ ਸਾਰੇ ਬੰਦਿਆਂ ਨੇ ਉਦੋਂ ਅਪਰੋਚ ਕੀਤੀ ਵੀ ਕਿ ਹਾਂ ਇਹ ਇਸ ਤਰ੍ਹਾਂ ਜਿਹੜੇ ਹੈਗੇ ਆ ਉਹ ਬਹੁਤ ਸਸਤੇ ਦਾਮਾਂ 'ਚ ਵੇਚਤੀ, ਲੇਕਿਨ ਪ੍ਰੋਬਲਮ ਉਦੋਂ ਰੰਧਾਵਾ ਸਾਹਿਬ ਇਹ ਹੋ ਜਾਂਦੀ ਹੈ ਕਿ ਸਬੂਤ ਕਿੱਥੇ ਨੇ ਇਸ ਚੀਜ਼। ਦੇਖੋ ਮੈਂ ਅਗਰ ਕੋਈ ਚੀਜ਼ ਲਗਾਊਂਗਾ ਖਬਰ ਦੇ ਤੌਰ ਤੇ ਲਗਾਊਂਗਾ ਜਾਂ ਮੈਨੂੰ ਕੋਈ ਦੇ ਰਿਹਾ, ਤਾਂ ਮੈਂ ਇਹ ਜ਼ਰੂਰ ਮੰਗ ਕਰੂੰਗਾ ਯਾਰ ਵੀ ਇਹਦੇ ਡਾਕੂਮੈਂਟਸ ਕਿਤੇ ਨੇ, ਮੈਨੂੰ ਤਾਂ ਜਦ ਤੱਕ ਡਾਕੂਮੈਂਟਸ ਨਹੀਂ ਦੋਗੇ ਤਾਂ ਤੱਕ ਮੈਂ ਅੱਗੇ ਨਹੀਂ ਵਧੂੰਗਾ। ਇਸ ਮਾਮਲੇ 'ਚ ਵੀ ਇਹੀ ਸੀਗਾ ਕਿ ਜਿਹੜੇ ਬੰਦੇ ਅਪਰੋਚ ਕਰ ਰਹੇ ਸੀਗੇ ਉਦੋਂ ਡਾਕੂਮੈਂਟਸ ਨਹੀਂ ਸੀ ਦੇ ਰਹੇ, ਡਾਕੂਮੈਂਟਸ ਉਹ ਕਹਿੰਦੇ ਸੀ ਵੀ ਹੈਗੇ ਨੇ ਜੀ ਪਰ ਸਾਡੇ ਕੋਲ ਨਹੀਂ ਹੈ, ਤੁਸੀਂ ਆਪਣੇ ਤੌਰ 'ਤੇ ਇਨਵੈਸਟੀਗੇਟ ਕਰੋ। ਹੁਣ ਜਿਹੜੇ ਤਾਂ ਬੰਦੇ ਅੰਦਰ ਨੇ ਜੇ ਉਹਨਾਂ ਨੂੰ ਨਹੀਂ ਮਿਲ ਰਹੇ ਤਾਂ ਤੁਸੀਂ ਸੋਚ ਸਕਦੇ ਹੋ ਕਿ ਜਿਹੜੇ ਬੰਦੇ ਬਾਹਰ ਨੇ ਉਹਨਾਂ ਨੂੰ ਤਾਂ ਇਹ ਕਿੱਥੋਂ ਮਿਲਣੇ ਨੇ। ਸੋ ਇਹ ਸਾਰੀਆਂ ਚੀਜ਼ਾਂ ਸ਼ੱਕ ਦੇ ਦਾਇਰੇ 'ਚ ਤਾਂ ਰਹਿੰਦੀਆਂ ਹੀ ਨੇ, ਪਰ ਹੁਣ ਜਿਵੇਂ ਉਹ ਬੰਦਿਆਂ ਨੇ ਹਾਈ ਕੋਰਟ 'ਚ ਗਏ ਨੇ, ਜੇ ਉੱਥੇ ਡਿਮਾਂਡ ਕਰ ਲੈਂਦੇ ਨੇ ਆਪਣੇ ਚੀਜ਼ਾਂ ਨੂੰ ਸਟੈਬਲਿਸ਼ ਕਰ ਦਿੰਦੇ ਨੇ ਬੈਲੈਂਸ ਸ਼ੀਟਾਂ ਦੇਖ ਕੇ, ਕਿਉਂਕਿ ਬੈਲੈਂਸ ਸ਼ੀਟ ਤਾਂ ਇਹ ਕੰਪਨੀ ਜਿਹੜੀ ਹੈ ਪਬਲਿਕ ਕੰਪਨੀ ਸੀ, ਇਹਦੇ ਸ਼ੇਅਰ ਸੀ ਕੰਪਨੀ ਦੇ ਮਾਰਕੀਟ ਦੇ ਵਿੱਚ, ਸ਼ੇਅਰ ਇਹਦਾ ਅਲੋਟ ਫਲੋਟ ਹੋਇਆ ਹੋਇਆ ਸੀਗਾ, ਇਸ ਕਰਕੇ ਇਹਦੀਆਂ ਬੈਲੈਂਸ ਸ਼ੀਟਾਂ ਤਾਂ ਸਾਹਮਣੇ ਆ ਹੀ ਜਾਣਗੀਆਂ, ਉਹ ਤਾਂ ਆਉਂਦੀਆਂ ਜਿਵੇਂ ਇਹਦੇ 'ਚ ਇਹਨਾਂ ਨੇ ਦਿਖਾਇਆ ਹੋਇਆ ਕਿ ਮੈਂ ਜਿਵੇਂ ਤੁਹਾਨੂੰ ਕਿਹਾ ਵੀ ਇੱਕ ਵਾਰੀ 55 ਕਰੋੜ ਰੁਪਏ ਦੇ ਫਾਇਦੇ 'ਚ ਸੀ, ਲਾਸਟ ਦੇ 2 ਸਾਲ ਜਦੋਂ ਇਹ ਵਿਕੀ ਹੈ ਉਦੋਂ 8-8 ਕਰੋੜ ਰੁਪਏ ਦੇ ਵੀ ਫਾਇਦੇ 'ਚ ਸੀ। ਤਾਂ ਉਹ ਬੈਲੈਂਸ ਸ਼ੀਟਾਂ ਦੇ ਆਧਾਰ ਤੇ ਜੇ ਇਹ ਸਾਬਿਤ ਕਰ ਦੇਣ ਕਿ ਇਹ 'ਚ ਵੱਡਾ ਘਪਲਾ ਹੈ ਔਰ ਹਾਈ ਕੋਰਟ ਦੀ ਵਿਜੀਲੈਂਸ ਜਾਂਚ ਦੇ ਆਦੇਸ਼ ਦੇ ਦੇਣ, ਫਿਰ ਮੈਨੂੰ ਲੱਗਦਾ ਕਿ ਸਾਰਾ ਰਿਕਾਰਡ ਜਿਹੜਾ ਹੈਗਾ ਇੱਕ ਵਾਰੀ ਸਾਹਮਣੇ ਆਏਗਾ, ਉਸ ਤੋਂ ਬਾਅਦ ਪਤਾ ਚੱਲੇਗਾ ਕਿ ਕੀ ਇਕੱਲੇ ਬਿਊਰੋਕਰੈਟ ਹੀ ਜ਼ਿੰਮੇਵਾਰ ਨੇ ਜਾਂ ਟੈਕਨੋਕਰੈਟ ਇਹਦੇ ਜਿਹੜੇ 'ਚ ਕੰਪਨੀ 'ਚ ਰਹੇ ਨੇ ਉਹ ਜ਼ਿੰਮੇਵਾਰ ਨੇ ਜਾਂ ਇਹਦੇ 'ਚ ਜਿਹੜੇ ਪੋਲੀਟੀਕਲ ਲੋਕ ਨੇ ਉਹਨਾਂ ਦੇ ਵੀ ਆ ਹਿੱਸੇਦਾਰੀਆਂ ਹੈਗੀਆਂ। ਦੇਖੋ ਪਹਿਲੀ ਗੱਲ ਤਾਂ ਹਾਈ ਕੋਰਟ ਨੇ ਕਿਸੇ ਤਰ੍ਹਾਂ ਦੀ ਜਾਂਚ ਕਰਨ ਤੇ ਕੋਈ ਰੋਕ ਅਜੇ ਤੱਕ ਲਾਈ ਨਹੀਂ, ਹਾਈ ਕੋਰਟ ਦੇ ਵਿੱਚ ਇਹ ਮਾਮਲਾ ਗਿਆ ਹੋਇਆ ਲੇਕਿਨ ਅਜੇ ਉਹਦੇ ਤੇ ਫੈਸਲਾ ਕੋਲ ਕੁਝ ਨਹੀਂ ਆਇਆ। ਇਸ ਦੌਰਾਨ 'ਚ ਗਵਰਨਮੈਂਟ ਆਫ ਪੰਜਾਬ, ਮੁੱਖ ਮੰਤਰੀ ਭਗਵੰਤ ਮਾਨ ਆਪਣੇ ਤੌਰ ਤੇ ਵਿਜੀਲੈਂਸ ਦੀ ਜਾਂਚ ਅੱਗੇ ਵਧਾ ਸਕਦੇ ਆ, ਉਹਨੂੰ ਸਮਾਂਬੱਧ ਕਰ ਦੇਣ, ਮਹੀਨੇ ਦੇ ਵਿੱਚ ਕੋਈ ਵੀ ਅਧਿਕਾਰੀ 4 ਲਾ ਕੇ
ਉਹਨਾਂ ਨੂੰ ਕਹੋ ਜੀ ਇਹ ਮਹੀਨੇ ਦੇ ਵਿੱਚ ਰਿਪੋਰਟ ਪੇਸ਼ ਕਰੋ। ਔਰ ਦੂਜੀ ਗੱਲ, ਜਿਸ IAS ਦਾ ਜ਼ਿਕਰ ਕੀਤਾ ਗਿਆ ਬਾਈ ਨੇਮ, ਅਸੀਂ ਸੰਜੀਵ ਬਰਿਆਣਾ ਦੀ ਰਿਪੋਰਟ ਨੂੰ ਹੀ ਅੱਗੇ ਵਧਾ ਰਿਹਾ, ਉਹ ਮੈਨੂੰ ਜ਼ਰੂਰ ਇੱਕ ਵਾਰੀ ਕਲੈਰਿਟੀ ਦੇ ਦਿਓ ਇਸ ਮਾਮਲੇ ਲਈ। ਜੀ, ਜਿਹੜਾ IAS ਅਧਿਕਾਰੀ ਆ ਉਹ ਅਮਿਤ ਢਾਕਾ ਨੇ, ਜਿਹੜੇ ਇੱਥੇ ਹੀ ਸਾਬਕਾ MD ਵੀ ਸੀ ਪੰਜਾਬ ਐਲਕਲੀਜ਼ ਦੇ, ਔਰ ਅੱਜ ਕੱਲ੍ਹ ਵੀ ਪਲੈਨਿੰਗ ਡਿਪਾਰਟਮੈਂਟ ਦੇ ਵਿੱਚ ਸੈਕਟਰੀ ਨੇ। ਔਰ ਜਿਹੜੇ ਦੂਜੇ ਤੁਸੀਂ ਨਵੀਨ ਚੋਪੜਾ ਹੋਰਾਂ ਦੀ ਗੱਲ ਕਰ ਰਹੇ ਹੋ, ਉਹ ਇਸੇ ਕੰਪਨੀ ਦੇ ਵਿੱਚ ਜਦੋਂ ਤੱਕ ਦੱਸਦਾ ਕਿ ਇਹ PACL ਸੀ, ਉਦੋਂ ਇਸ ਕੰਪਨੀ ਦੇ ਮਾਰਕੀਟਿੰਗ ਹੈੱਡ ਸੀਗੇ, ਜਿਹਨੂੰ ਮੈਂ ਕਿਹਾ ਵੀ ਜਿਹਨਾਂ ਨੂੰ 40 ਲੱਖ ਸ਼ੇਅਰ ਜਿਹੜੇ ਹੈਗੇ ਆ ਅਲੋਟ ਕੀਤੇ ਗਏ। ਉਹਨਾਂ ਨੇ ਹੀ ਕਿਹਾ ਇਹ ਕਿ ਕਿਉਂਕਿ ਜਿਹੜੀ ਐਜ਼ MD ਮੈਨੂੰ ਜੋ ਕਿ ਸੈਲਰੀ ਜਿਹੜੀ ਆਫਰ ਕੀਤੀ ਗਈ ਸੀ ਜਾਂ ਮੈਂ ਜਿਹੜੀ ਨੈਗੋਸ਼ੀਏਟ ਕਰਕੇ ਇਹਨਾਂ ਨਾਲ ਲਿੱਤੀ ਹੈ, ਉਹ ਦਿੱਤੀ ਨਹੀਂ ਜਾ ਪਾ ਰਹੀ ਸੀ, ਇਸ ਕਰਕੇ ਉਹਨਾਂ ਨੇ ਮੈਨੂੰ ਇਹ ਸ਼ੇਅਰ ਦੇ ਰੂਪ ਚ ਦਿੱਤਾ ਵੀ 40 ਲੱਖ। ਕਿਹੜੀ ਕੰਪਨੀ ਵੱਲੋਂ ਦੁਰਵਾ ਇਨਫਰਾਟ੍ਰੈਕ ਜਿਹੜੀ ਆਈ ਨਵੀਂ ਬਣ ਗਈ, ਸਮਝੋ PCSEL ਨੂੰ ਖਰੀਦ ਕੇ ਜਿਹੜੀ ਕੰਪਨੀ ਨਵੀਂ ਫਲੋਟ ਹੋ ਗਈ, ਉਸ ਕੰਪਨੀ ਨੇ ਇਹਨਾਂ ਤੋਂ ਇਹਨਾਂ ਨੂੰ ਬਣਾਇਆ, ਤੇ ਉਹ ਤੇ ਜਿਹੜੇ ਸਰਕਾਰ ਤੋਂ ਸ਼ੇਅਰ ਖਰੀਦੇ ਸੀਗੇ ਉਹ ਸ਼ੇਅਰ ਚੋਂ 40 ਲੱਖ ਸ਼ੇਅਰ ਜਿਹੜੇ ਹੈਗੇ ਆ ਇਹਨਾਂ ਨੂੰ ਟ੍ਰਾਂਸਫਰ ਕੀਤੇ ਗਏ। 75 ਲੱਖ ਦੇ ਵਿੱਚੋਂ ਜਾਂ 40 ਲੱਖ ਅਲੱਗ ਤੋਂ? ਟੋਟਲ ਸ਼ੇਅਰ ਦੇ ਵਿੱਚ ਜਿਹੜਾ ਟੋਟਲ ਸ਼ੇਅਰ ਹੈ। ਅੱਛਾ, ਉਹਦੇ ਚੋਂ 40 ਲੱਖ ਸ਼ੇਅਰ ਇਹਨਾਂ ਨੂੰ ਮਿਲ ਗਏ। ਇਹ ਕਾਫੀ ਗੁੰਝਲਦਾਰ ਮਾਮਲਾ ਹੈ, ਗੁੰਝਲਦਾਰ ਮਾਮਲਾ ਹੈ। ਔਰ ਇਸ ਮਾਮਲੇ ਦੇ ਵਿੱਚ ਕਿਸ ਕਿਸ ਪੱਧਰ ਤੇ ਕੀ ਕੀ ਹੇਰਾਫੇਰੀ ਹੋਈ, ਕੀ ਇਹਦੇ ਵਿੱਚ ਕਿਸੇ ਪੋਲੀਟੀਸ਼ੀਅਨ ਨੂੰ ਪੈਸੇ ਗਏ, ਕੀ ਇਹਦੇ ਵਿੱਚ ਕੰਪਨੀ ਨਾਲ ਜੁੜੇ ਅਧਿਕਾਰੀ ਉਹਨਾਂ ਨੇ ਕੋਈ ਇਹਦੇ ਵਿੱਚ ਡਾਇਰੈਕਟ ਇਨਵੋਲਵਮੈਂਟ ਰੱਖੀ ਔਰ ਬੇਨਾਮੀ ਨਾਂ ਤੇ ਗੱਲ ਅੱਗੇ ਵਧਾਈ, ਸਟੇਟ ਨੂੰ ਕਿੰਨਾ ਚੂਨਾ ਲੱਗਿਆ, ਕਿੰਨੇ 100 ਕਰੋੜ ਦਾ ਚੂਨਾ ਲੱਗਿਆ, ਇਹ ਸਵਾਲ ਬਹੁਤ ਵੱਡਾ ਹੈ ਤੇ ਇਹਦੇ ਤੇ ਜਾਂਚ ਹੋਣੀ ਬਣਦੀ ਹੈ। ਜੇ ਇਸ ਸਰਕਾਰ ਦੇ ਪਿੱਠ ਦੇ ਉੱਤੇ ਕੋਈ ਭਾਰ ਨਹੀਂ ਹੈ, ਇਸ ਤਰ੍ਹਾਂ ਦੇ ਕਿਸੇ ਘਪਲੇ ਦੇ ਵਿੱਚ ਉਹਨਾਂ ਦਾ ਕੋਈ ਬੰਦਾ ਨਹੀਂ ਹੈ, ਤਾਂ ਫਿਰ ਮੈਨੂੰ ਲੱਗਦਾ ਕਿ ਉਹਨਾਂ ਨੂੰ ਇਹਦੀ ਜਾਂਚ ਤੁਰੰਤ ਆਰਡਰ ਕਰਨੀ ਚਾਹੀਦੀ ਹੈ। ਔਰ ਸੰਜੀਵ ਬਰਿਆਣਾ ਨੇ ਰਿਪੋਰਟ ਕੀਤੀ ਹੈ ਔਰ ਚੰਗੀ ਰਿਪੋਰਟ ਕੀਤੀ ਹੈ, ਮੇਰੇ ਖਿਆਲ ਅਸੀਂ ਉਹਨਾਂ ਦਾ ਧੰਨਵਾਦ ਇਸ ਮਾਮਲੇ 'ਚ ਕਰ ਦਈਏ। ਮੈਂ ਨਾਲ ਦੀ ਨਾਲ ਹੀ ਇਸ ਗੱਲ 'ਤੇ ਵੀ ਜਾਊਂਗਾ ਕਿ ਮੁੱਖ ਮੰਤਰੀ ਸਾਹਿਬ ਕੀ ਇਹ ਵੀ ਜਾਂਚ ਕਰਾ ਲੈਣਗੇ? ਪ੍ਰਤਾਪ ਸਿੰਘ ਬਾਜਵਾ ਇੱਕ ਮਹਿਲ ਖਰੀਦਣ ਦੀ ਗੱਲ ਹੋ ਰਹੀ ਹੈ ਕਿ 42 ਕਰੋੜ ਦੇ ਵਿੱਚ, ਤੇ ਜੇਕਰ ਪ੍ਰਤਾਪ ਸਿੰਘ ਬਾਜਵਾ ਉਦਾਂ ਹੀ ਮਾਰ ਰਹੇ ਨੇ ਬਿਨਾਂ ਤੱਥਾਂ ਤੋਂ ਗੱਪਾਂ, ਤੇ ਫਿਰ ਇਹ ਕਿੰਨੇ ਕੁ ਐਥੀਕਲੀ ਠੀਕ ਗੱਲਾਂ ਨੇ, ਇਹ ਵੀ ਸਵਾਲ ਆ। ਦੂਜੇ ਬੰਨੇ ਉਹਨਾਂ ਨੇ ਇਹ ਵੀ ਸਵਾਲ ਉਠਾਤਾ ਹੈ ਕਿ 77,000 ਕਰੋੜ ਰੁਪਏ ਦਾ ਕਰਜ਼ਾ ਇਹਨਾਂ ਨੇ ਚੱਕ ਲਿਆ 1.5 ਸਾਲ ਦੇ ਵਿੱਚ, ਇਹ ਅੰਕੜਾ ਕੀ ਦਰੁਸਤ ਹੈ? ਤੀਜਾ ਮਾਮਲਾ ਉਹ ਮਾਈਨਿੰਗ ਦੇ ਮਾਮਲੇ 'ਚ ਚੀਫ ਜਸਟਿਸ ਹਾਈਕੋਰਟ ਦੇ ਉਹਨਾਂ ਨੂੰ ਅਪੀਲ ਕਰ ਰਿਹਾ ਵੀ ਇੱਕ ਇੰਡੀਪੈਂਡੈਂਟ ਇਨਕੁਆਇਰੀ ਸਿਟਿੰਗ ਜੱਜ ਥੱਲੇ ਕਰਾ ਦਿਓ, ਸਾਨੂੰ ਵੀ ਲਪੇਟੇ, ਚਲੋ ਪੁਰਾਣੇ ਸਾਰੇ ਵੀ ਲੈ ਲਓ, ਹੁਣ ਵਾਲਿਆਂ ਦੀ ਕਰਾ ਲਓ। ਇੰਦਰਪ੍ਰੀਤ ਜੀ, ਅੱਜ ਸੈਸ਼ਨ ਸ਼ੁਰੂ ਹੋ ਰਿਹਾ ਤੇ ਬਾਜਵਾ ਦੀ ਇਹ ਪ੍ਰੈਸ ਕਾਨਫਰੰਸ ਦੇ ਆ 3 ਨੁਕਤੇ ਬੜੇ ਅਹਿਮ ਆ, ਇਹਨਾਂ ਨਾਲ ਕੋਈ ਸਾਂਝ ਪਵਾ ਦਿਓ, ਫਿਰ ਸੈਸ਼ਨ ਨਾਲ ਸਾਂਝ ਪਵਾ ਦਿਓ। ਰੰਧਾਵਾ ਸਾਹਿਬ, ਕੱਲ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਸੀ ਉਸ ਦੇ ਸਮੁੱਚੇ ਰੂਪ ਚ ਇਹ ਸਭ ਆ ਜਾਣਗੀਆਂ ਜਿਹੜੇ ਤੁਸੀਂ ਸਵਾਲ ਪੁੱਛੇ ਨੇ। ਉਹਨਾਂ ਨੇ ਸਭ ਤੋਂ ਪਹਿਲਾਂ ਜਿਹੜਾ ਸਵਾਲ ਉਠਾਇਆ ਸੀ ਉਹ ਉਠਾਇਆ ਸੀ ਮਾਈਨਿੰਗ ਦਾ। ਉਹਨਾਂ ਨੇ ਕਿਹਾ ਵੀ ਮਾਈਨਿੰਗ ਜਿਹੜੀ ਅਵੈਧ ਰੂਪ ਚ ਹੋ ਰਹੀ ਹੈ ਉਹ ਵੱਡੇ ਸਕੇਲ ਤੇ ਹੋ ਰਹੀ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਇਹੀ ਪਾਰਟੀ ਹੈ ਜਿਹਨੇ ਇਹ ਕਿਹਾ ਸੀਗਾ ਕਿ 20,000 ਕਰੋੜ ਰੁਪਇਆ ਇਸ ਮਾਈਨਿੰਗ ਦੇ ਵਿੱਚੋਂ ਸਾਲ ਦੀ ਇਨਕਮ ਹੋ ਸਕਦੀ ਹੈ, ਤੇ ਅੱਜ ਜਿਹੜੀ ਅਸੀਂ ਤੁਸੀਂ ਦੇਖ ਲਓ 150 ਕਰੋੜ ਤੇ ਵੀ ਆਸ ਪਾਸ ਹੀ ਖੜੇ ਹਾਂ, ਇਸ ਤੋਂ ਜ਼ਿਆਦਾ ਸਾਨੂੰ ਆਮਦਨ ਇਸ ਤੋਂ ਨਹੀਂ ਹੋਈ। ਤਾਂ ਉਹਨਾਂ ਨੇ ਕਿਹਾ ਵੀ ਕਿਉਂਕਿ ਇਸ ਕਰਕੇ ਨਹੀਂ ਹੋ ਰਹੀ ਕਿਉਂਕਿ ਵੱਡਾ ਹਿੱਸਾ ਜਿਹੜਾ ਹੈਗਾ ਉਹ ਅਵੈਧ ਰੂਪ ਦੇ ਵਿੱਚ ਪੋਲੀਟੀਸ਼ੀਅਨਾਂ ਦੇ ਕੋਲੇ ਜਾ ਰਿਹਾ, ਜਿਸ 'ਚ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਬੰਦਿਆਂ ਨੂੰ ਲਪੇਟੇ 'ਚ ਲਿਆ। ਔਰ ਅਸਟੈਬਲਿਸ਼ ਇਹ ਵੀ ਕੀਤਾ ਕਿ ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਜਿਹੜਾ ਪਟਿਆਲਾ ਨਾਲ ਸੰਬੰਧਿਤ ਆਮ ਆਦਮੀ ਪਾਰਟੀ ਦੇ ਬੰਦੇ ਹੈਗੇ ਆ ਉਹਨਾਂ ਨੇ ਲੀਲਾ ਪੈਲੇਸ ਨੂੰ ਖਰੀਦਿਆ 42 ਕਰੋੜ ਰੁਪਏ ਦੇ। ਦੇਖੋ ਇੱਕ ਵੱਡਾ ਇਲਜ਼ਾਮ ਹੈ ਔਰ ਉਹਨਾਂ ਨੇ ਇਹ ਕਹਿਤਾ ਵੀ ਜਿੱਥੋਂ ਪੈਸਾ ਕਮਾਇਆ ਤੇ ਖਰੀਦਿਆ ਕੀ ਹੈ। ਇਹ ਸਾਰੀਆਂ ਚੀਜ਼ਾਂ ਤਾਂ ਮੁੱਖ ਮੰਤਰੀ ਦੇ ਹੱਥ 'ਚ ਹੈ, ਹੁਣ ਕਿ ਉਹ ਇਹਦੀ ਜਾਂਚ ਕਿਸ ਤਰ੍ਹਾਂ ਕਰਵਾਉਂਦੇ ਆ, ਕਿਸ ਰੂਪ 'ਚ ਕਰਵਾਉਂਦੇ ਆ। ਦੂਸਰਾ ਹੈ ਜਿਹੜੀ ਉਹਨਾਂ ਨੇ ਗੱਲ ਕੀਤੀ ਕਿ ਪੰਜਾਬ ਦੀ ਜਿਹੜੀ ਫਿਸਕਲ ਹਾਲਤ ਹੈ ਉਹ ਬਹੁਤ ਖਰਾਬ ਹੋ ਗਈ ਹੈ। ਇੱਕ ਉਹਨਾਂ ਨੇ ਇਹ ਜਿਹੜੀ ਕਿਹਾ ਕਿ ਫਿਸਕਲ ਹਾਲਤ ਬਹੁਤ ਖਰਾਬ ਹੋ ਗਈ ਹੈ, ਉਸਦਾ ਉਹਨਾਂ ਨੇ ਅਸਟੈਬਲਿਸ਼ ਇਸ ਤਰ੍ਹਾਂ ਕੀਤਾ ਕਿ 77,000 ਕਰੋੜ ਰੁਪਇਆ ਜਿਹੜਾ ਹੈਗਾ ਉਹ ਲਿੱਤਾ ਗਿਆ। ਅੱਜ ਹੀ ਇੱਕ RBI ਦੀ ਰਿਪੋਰਟ ਵੀ ਛਪੀ ਹੈ, ਰਿਲੀਜ਼ ਹੋਈ ਹੈ ਇੱਕ ਦਿੱਲੀ ਹਿੰਦੀ ਦੇ ਅਖਬਾਰ ਦੇ ਵਿੱਚ ਛਪੀ ਹੈ ਦਿੱਲੀ ਤੋਂ। ਉਹਦੇ ਵਿੱਚ ਵੀ ਕਿਹਾ ਗਿਆ ਕਿ ਜਿਹੜੇ 10 ਵੱਡੀਆਂ ਸਟੇਟਾਂ ਹੈਗੀਆਂ ਨੇ ਜਾਂ ਜਿਨ੍ਹਾਂ ਦੀ ਇਨਕਮ ਅੱਛੀ ਹੈਗੀ ਹੈ ਉਹਨਾਂ 10 ਸਟੇਟ ਦੇ ਵਿੱਚ ਆਮਦਨੀ 98 ਹੈ ਤੇ ਖਰਚਾ ₹1 ਹੈ। ਇਸ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਵੀ ਉਸ ਖਰਚ ₹1 ਦੇ ਖਰਚ ਨੂੰ ਪਾਟਣ ਵਾਸਤੇ ਕਿੰਨਾ ਜ਼ਿਆਦਾ ਕਰਜ਼ਾ ਲਿਆ ਜਾ ਰਿਹਾ,
ਤੇ ਪੰਜਾਬ ਵੀ ਉਹਨਾਂ ਚੋਂ ਇੱਕ ਹੈ ਜਿਹਦਾ ਜਿਹੜਾ ਮਤਲਬ ਮਾਲੀਆ ਘਾਟਾ ਜਿਹਨੂੰ ਆਪਾਂ ਕਹਿੰਦੇ ਹਾਂ ਆਮਦਨੀ ਤੇ ਜਿਹੜਾ ਰੈਵਨਿਊ ਦਾ ਗੈਪ ਹੈ ਉਹ 90% ਤੱਕ ਪਹੁੰਚ ਗਿਆ। ਮਤਲਬ ਸਾਨੂੰ ਆਮਦਨੀ 98 ਹੈ, ਬਾਕੀ ਸਾਡਾ ਖਰਚਾ ਰੁਪਈਏ ਦੇ ਉੱਤੇ ਪਹੁੰਚ ਚੁੱਕਿਆ ਤੇ ਸਾਨੂੰ ਵਾਟਣ ਵਾਸਤੇ ਇੰਨਾ ਕਰਜ਼ਾ ਲੈਣਾ ਪੈ ਰਿਹਾ, ਜਿਸ ਨੂੰ ਪ੍ਰਤਾਪ ਸਿੰਘ ਬਾਜਵਾ ਵੀ ਕਹਿ ਰਿਹਾ ਵੀ 70,000 crore ਰੁਪਇਆ ਲੈ ਲਿਆ। ਹੁਣ ਉਹ 70,000 crore ਰੁਪਏ ਦੀ ਪੂਰੀ ਡਿਟੇਲ ਤੁਹਾਨੂੰ ਯਾਦ ਹੋਊਗਾ ਮੁੱਖ ਮੰਤਰੀ ਨੇ ਗਵਰਨਰ ਸਾਹਿਬ ਨੂੰ ਵੀ ਭੇਜੀ ਸੀ 1.5 ਸਾਲ ਦੀ ਜਿਹੜੀ ਸੀਗੀ ਵੀ ਉਹਨਾਂ ਨੇ ਦੱਸਿਆ ਸੀ ਉਹਦੇ ਵਿੱਚ ਵੀ ਕਿਸ ਤਰ੍ਹਾਂ ਜਿਹੜੀ ਪਿਛਲੀ ਸਰਕਾਰਾਂ ਦੀ ਲੈਗਸੀ ਹੈ ਕਰਜ਼ੇ ਦੀ ਉਹਨੂੰ ਮੀਟ ਕਰਨ ਵਾਸਤੇ ਸਾਨੂੰ ਕਿਸ ਤਰ੍ਹਾਂ 20,000 crore ਰੁਪਇਆ ਹਰ ਸਾਲ ਜਿਹੜਾ ਸੋਰੀ ਇਹ ਦਿੱਤਾ ਦੇਣਾ ਪੈ ਰਿਹਾ ਵਿਆਜ ਦੇ ਰੂਪ ਚ। ਇਸ ਤੋਂ ਇਲਾਵਾ ਉਹਨਾਂ ਨੇ ਇਹ ਵੀ ਕਲੇਮ ਕੀਤਾ ਕਿ ਅਸੀਂ ਇਕੱਲਾ ਵਿਆਜ ਹੀ ਨਹੀਂ ਦਿੱਤਾ, ਅਸੀਂ ਮੂਲ ਵੀ ਮੋੜਿਆ, ਕਾਫੀ ਵੱਡਾ ਹਿੱਸਾ ਇਸੇ 70,000 crore ਚੋਂ ਮੂਲ ਦੇ ਰੂਪ ਚ ਵੀ ਗਿਆ ਔਰ ਸਬਸਿਡੀ ਵੀ ਜਿਹੜੀ ਬਿਜਲੀ ਸਬਸਿਡੀ ਦਾ ਵੀ ਉਹਨਾਂ ਨੇ ਜ਼ਿਕਰ ਕੀਤਾ ਸੀਗਾ ਕਿ ਬਿਜਲੀ ਸਬਸਿਡੀ ਵੀ ਅਸੀਂ ਦਿੱਤੀ ਹੈ। ਸੋ ਸਾਰੀਆਂ ਚੀਜ਼ਾਂ ਨੂੰ ਤੁਸੀਂ ਦੇਖੋ ਤਾਂ ਸਾਡੀ ਹਾਲਾਤ ਇਸ ਪੱਖੋਂ ਠੀਕ ਨਹੀਂ ਕਿ ਸਾਡੀ ਆਮਦਨੀ ਉਸ ਹਿਸਾਬ ਨਾਲ ਨਹੀਂ ਵੱਧ ਰਹੀ ਜਿਸ ਹਿਸਾਬ ਨਾਲ ਸਾਡਾ ਕਰਜ਼ਾ ਵੱਧ ਰਿਹਾ ਔਰ ਕਿਸੇ ਨਾ ਕਿਸੇ ਰੂਪ ਚ ਇਹ ਜਦੋਂ ਕਰਜ਼ਾ ਇੰਨਾ ਜ਼ਿਆਦਾ ਵੱਧ ਜਾਂਦਾ ਕਿ ਅਸੀਂ ਸਿਰਫ ਰੂਟੀਨ ਦੇ ਜਿਹੜੇ ਖਰਚੇ ਨੇ ਅਗਰ ਇਕੱਲੇ ਅਸੀਂ ਉਹੀ ਮੀਟ ਕਰਨੇ ਨੇ ਜਿਸ ਚ ਤਨਖਾਹਾਂ ਪੈਨਸ਼ਨਾਂ ਸਬਸਿਡੀ ਔਰ ਜਿਹੜੀ ਕਰਜ਼ੇ ਦੀ ਵਿਆਜ ਦੀ ਅਦਾਇਗੀ ਇਹ ਚਾਰ ਚੀਜ਼ਾਂ ਹੀ ਅਸੀਂ ਮੀਟ ਕਰਨੀਆਂ ਤਾਂ ਸਾਨੂੰ ਅਡੀਸ਼ਨਲ ਕਰਜ਼ੇ ਲੈਣੇ ਪੈ ਰਹੇ ਆ ਤਾਂ ਸਾਡੀ ਵਿਕਾਸ ਕੀ ਹੋਊਗਾ, ਸਾਡੀ ਸਟੇਟ ਦਾ ਜਿਹਨੂੰ ਆਪਾਂ ਕਹਿੰਦੇ ਹਾਂ ਵੀ ਪਲਾਨਿੰਗ ਦੇ ਉੱਤੇ ਜਿਹੜਾ ਖਰਚਾ ਹੋਣਾ ਉਹ ਕਿੱਥੇ ਰਹੂਗਾ। ਇਸ ਤੋਂ ਤੁਸੀਂ ਬਹੁਤ ਸਹਿਜ ਅੰਦਾਜ਼ਾ ਲੱਗ ਸਕਦਾ, ਮੈਨੂੰ ਨਹੀਂ ਲੱਗਦਾ ਕਿ ਸਾਡੇ ਕੋਲ 1,000-1,500 crore ਰੁਪਇਆ ਵੀ ਬਚਦਾ ਹੋਵੇ ਜਿਹਦੇ ਨਾਲ ਅਸੀਂ ਸੜਕਾਂ ਪੁਲ ਜਾਂ ਸਕੂਲ ਹੋਸਪਿਟਲ ਆਦਿ ਸਭ ਠੀਕ ਕਰਨੇ ਨੇ ਜਾਂ ਬਣਾਉਣੇ ਨੇ ਨਵੇਂ, ਇਹਦੇ ਉੱਤੇ ਸਾਡਾ ਕੋਈ ਖਰਚ ਹੋ ਪਾਏ। ਤੁਸੀਂ ਠੀਕ ਕਹਿ ਰਹੇ ਹੋ ਕਿ ਗਵਰਨਮੈਂਟ ਅਨਪਲੈਨਡ ਵੇ ਨਾਲ ਚੱਲਦੀਆਂ ਨੇ, ਇਹਨਾਂ ਨੇ ਕੋਈ ਆਰਥਿਕ ਮਾਹਿਰ ਇਸ ਤਰ੍ਹਾਂ ਦੇ ਹਾਇਰ ਕੀਤੇ ਕਿ ਨਹੀਂ ਕੀਤੇ ਔਰ ਕਿੰਨੇ ਕੁ ਅਧਿਕਾਰੀ ਇਹਨਾਂ ਦੇ ਸਮਰੱਥ ਨੇ ਜਿਹੜੇ ਇਹਨਾਂ ਦੀ ਪ੍ਰਸ਼ਾਸਨਿਕ ਚੀਜ਼ਾਂ ਨੂੰ ਦੇਖ ਰਹੇ ਆ, ਉਹਨਾਂ ਦੇ ਵਿੱਚ ਇਸ ਖੇਤਰ ਦੇ ਬੰਦੇ IAS ਕਿੰਨੇ ਕੁ ਇਕਨੋਮੀ ਨਾਲ ਜੁੜੇ ਹੋਏ ਆ ਔਰ ਕਿੰਨੇ ਬੰਦਿਆਂ ਕੋਲ ਅਨੁਭਵ ਪੁਰਾਣਾ, ਉਹਨਾਂ ਨੂੰ ਉੱਥੇ ਲਾਇਆ ਵੀ ਜਾਂਦਾ ਕਿ ਨਹੀਂ, ਇਹ ਵੀ ਅਹਿਮ ਸਵਾਲ ਆ। ਉਂਝ ਵੈਸੇ ਅੱਜ ਦਿਲਚਸਪੀਆਂ ਇਸ ਗੱਲ ਦੀਆਂ ਵੀ ਨਰਿੰਦਰਪ੍ਰੀਤ ਜੀ ਕਿ ਜਿਹੜਾ ਸੈਸ਼ਨ ਹੈ ਇਹਦੇ ਵਿੱਚ ਪਹਿਲੀ ਵਾਰੀ ਅਦਾਲਤ ਦੀ ਸੁਣਵਾਈ ਤੋਂ ਬਾਅਦ ਬਾਜਵਾ ਜਾਣਗੇ, ਕੀ ਅੱਜ ਕੈਮਰੇ ਉਹਨਾਂ ਤੇ ਜਾਣਗੇ ਕਿ ਨਹੀਂ। ਦੂਜੀ ਗੱਲ, ਉੱਥੇ ਸ਼ੋਰ ਸ਼ਰਾਬਾ ਕਿੰਨਾ ਹੋ ਸਕਦਾ, ਕਿਉਂਕਿ ਇਹੀ ਰੌਲਾ ਪਾਇਆ ਜਾ ਰਿਹਾ ਕਿ ਜਦੋਂ ਤੁਸੀਂ ਵਿਰੋਧੀ ਧਿਰ ਚ ਸੀਗੇ ਤੁਸੀਂ ਕਹਿੰਦੇ ਸੀ ਮਹੀਨੇ ਦਾ ਕਰੋ ਇਜਲਾਸ, ਘੱਟੋ ਘੱਟ 30 ਦਿਨ ਦਾ ਹੋਣਾ ਚਾਹੀਦਾ, ਹੁਣ ਤੁਸੀਂ 1.5 ਦਿਨ ਤੇ ਲਏ ਹੋ। ਅੱਜ ਚਲੋ ਜੇ 2 ਹੀ ਰੱਖਣੇ ਸੀ ਤੇ ਸਵੇਰੇ ਸ਼ੁਰੂ ਕਰ ਲੈਂਦੇ, ਸ਼ੁਰੂ ਵੀ 2 ਵਜੇ ਕਰ ਰਹੇ ਆ। ਸੋ ਜਿਹੜਾ ਇਹ 1.5 ਦਿਨ ਦਾ ਇਜਲਾਸ ਹੈ ਇਹਦੇ ਵਿੱਚ ਕਿੰਨਾ ਕੁ ਕੰਮ ਕਾਜ ਹੋ ਜਾਊਗਾ, ਉੱਥੇ ਕਾਫੀ ਰੌਲੇ ਪੈਣ ਦੀ ਸੰਭਾਵਨਾ ਹੈ। ਪਰ ਕੌਣ ਮੰਨਦਾ ਜੀ, ਆਮ ਤੌਰ ਤੇ ਇਹਨਾਂ ਦੇ ਮਾਈਕ ਬੰਦ ਹੋ ਜਾਂਦੇ ਰਹੇ ਆ ਤੇ ਐਤਕੀ ਵੀ ਰਿਕਾਰਡ ਤਾਂ ਲੈ ਕੇ ਜਾਣਾ ਹੀ ਚਾਹੁੰਣਗੇ ਹਾਈਕੋਰਟ ਚ, ਦੇਖ ਲਓ ਜੀ ਤੁਹਾਡੇ ਕੋਲ ਸੁਣਵਾਈ ਲਈ ਆਏ ਹਾਂ, ਤੁਹਾਡੀ ਵੀ ਪਰਵਾਹ ਨਹੀਂ ਕਰਦੇ ਤੇ ਇਹ ਰੌਲਾ ਕਿੰਨਾ ਕੁ ਸੁਣੂਗਾ ਅੱਜ ਅੰਦਰੋਂ, ਫੋਟੋਆਂ ਕਿੰਨੀਆਂ ਕੁ ਦਿਸਣਗੀਆਂ, ਇਹ ਵੀ ਅਹਿਮ ਮਾਮਲਾ। ਬਿਜ਼ਨਸ ਕੀ ਹੋਣ ਵਾਲਾ, ਥੋੜੀ ਜਿਹੀ ਇੱਕ ਸਾਂਝ ਪਵਾ ਹੀ ਦਿਓ ਜੀ। ਰੰਧਾਵਾ ਸਾਹਿਬ ਦੇਖੋ, ਇਹਨੂੰ 1.5 ਦਿਨ ਦਾ ਕਹਿਣਾ ਠੀਕ ਨਹੀਂ ਹੈ, ਸਿਟਿੰਗ ਤਾਂ ਪੂਰੀ ਜਿਹੜੀ 4.5 ਘੰਟੇ ਦੀ ਹੀ ਹੁੰਦੀ ਹੈ, ਚਾਹੇ ਉਹ ਦਿਨ ਚ ਕਰ ਲਓ ਚਾਹੇ ਸ਼ਾਮੀ ਕਰ ਲਓ, ਸਿਟਿੰਗ ਤਾਂ 4.5 ਘੰਟੇ ਦੀ ਹੀ ਕਰਦੇ ਆ। ਔਰ ਹੁਣ ਵੀ ਜਦੋਂ 2 ਵਜੇ ਜਿਹੜਾ ਬੁਲਾਇਆ ਜਾਊਗਾ ਉਹ ਮੈਨੂੰ ਜਿਹੜਾ ਮੈਂ ਪੜ੍ਹ ਰਿਹਾ ਸੀਗਾ ਉਹ ਜਾਏਗਾ ਤਾਂ 6:30 ਵਜੇ ਤੱਕ ਹੀ। ਇਹ ਠੀਕ ਹੈ ਕਿ ਵਿੱਚ ਸ਼ਰਧਾਂਜਲੀਆਂ ਤੋਂ ਬਾਅਦ ਥੋੜਾ ਜਿਹਾ ਗੈਪ ਦੇ ਲੈਂਦੇ ਆ 15 ਮਿੰਟ ਦਾ ਜਾਂ 1/2 ਘੰਟੇ ਦਾ। ਉਸ ਤੋਂ ਇਲਾਵਾ ਇਹ ਤੁਸੀਂ ਠੀਕ ਕਿਹਾ ਕਿ ਇੱਕ ਸਵਾਲ ਤਾਂ ਇਹ ਰਹੇਗਾ ਕਿ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੇ ਉੱਤੇ ਵੀ ਫੋਕਸ ਕੈਮਰਿਆਂ ਦਾ ਰਹੇਗਾ ਜਿਹੜੇ ਲਾਈਵ ਟੈਲੀਕਾਸਟ ਲਈ ਚੱਲ ਰਹੇ ਨੇ ਕਿ ਨਹੀਂ। ਮੈਨੂੰ ਲੱਗਦਾ ਕਿ ਸ਼ਾਇਦ ਸਰਕਾਰ ਇਸ ਵਿਵਾਦ ਤੋਂ ਬਚਣ ਵਾਸਤੇ ਕੈਮਰਾ ਥੋੜਾ ਜਿਹਾ ਓਪੋਜੀਸ਼ਨ ਦੇ ਵੱਲ ਵੀ ਫੋਕਸ ਕਰਕੇ ਰੱਖੇਗੀ, ਇਹਦੇ 'ਚ ਕੋਈ ਉਹ ਨਹੀਂ ਹੈ, ਕਿਤੇ ਨਾ ਕਿਤੇ ਉਹ ਬਚਣਾ ਵੀ ਚਾਹਣਗੇ ਕਿ ਅਨਨੈਸੈਸਰੀ ਵਿਵਾਦ ਇਹਨਾਂ ਗੱਲਾਂ 'ਤੇ ਤਾਂ ਘੱਟੋ ਘੱਟ ਨਾ ਆਏ। ਇਸ਼ੂਜ਼ ਦੇ ਉੱਤੇ ਹੁਣ ਗੱਲ ਕਰਨ ਵਾਲੀ ਬਣਦੀ ਹੈ ਕਿ ਇਸ਼ੂਜ਼ ਕੀ ਨੇ। ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਲੰਬੇ ਇਸ਼ੂਜ਼ ਦੀ ਲਿਸਟ ਇੱਕ ਫਹਿਰਿਸਤ ਬਣਾਈ ਹੋਈ ਹੈ ਕਿ ਇਹਨਾਂ ਇਸ਼ੂਜ਼ ਦੇ ਉੱਤੇ ਬਹਿਸ ਕਰਾਓ, ਪਰ ਜੋ ਮੈਂ ਬਿਜ਼ਨਸ ਪੜ੍ਹ ਰਿਹਾ, ਜੋ ਅੱਜ ਦਾ ਬਿਜ਼ਨਸ ਆਇਆ ਹੋਇਆ ਉਹਦੇ 'ਚ ਸਿਰਫ 2 ਬਿੱਲ ਆਉਣੇ ਨੇ ਔਰ ਮੈਨੂੰ ਨਹੀਂ ਲੱਗਦਾ ਕਿ ਉਹਨਾਂ 'ਤੇ ਬਹਿਸ ਵੀ ਕੋਈ ਹੋਏਗੀ, ਕਿਉਂਕਿ ਉਹ ਦੋਨੋਂ ਬਿੱਲ ਜਿਹੜੇ ਹੈਗੇ ਨੇ ਉਹ ਗਵਰਨਮੈਂਟ ਇੰਡੀਆ ਵੱਲੋਂ ਪਾਸ ਕੀਤੇ ਹੋਏ ਨੇ, ਅਸੀਂ ਸਿਰਫ ਉਹ ਰੈਕਟੀਫਾਈ ਕਰਨੇ ਨੇ। ਇਸ ਤੋਂ ਇਲਾਵਾ ਉਹਦੇ 'ਚ ਕੋਈ ਜ਼ਿਆਦਾ ਜਾਣਕਾਰੀ ਨਹੀਂ ਹੈਗੀ, ਇਸ ਕਰਕੇ ਨਾ ਹੀ ਉਹਦੇ ਉੱਤੇ ਕੋਈ ਬਹਿਸ ਹੋਏਗੀ। ਹੁਣ ਰਹਿ ਗਿਆ ਸਮਾਂ ਵਿੱਚ ਵਾਲਾ, ਪ੍ਰਸ਼ਨ ਕਾਲ ਉਸੇ ਤਰ੍ਹਾਂ ਹੀ ਹੋਊਗਾ ਜਿਸ ਤਰ੍ਹਾਂ ਰੂਟੀਨ 'ਚ ਹੁੰਦਾ। ਫਸਟ ਟਾਈਮ ਹੈ ਕਿ ਨਵੇਂ ਜਿਹੜੇ ਸਵਾਲ ਆਉਣਗੇ, ਪਿਛਲੀ ਵਾਰ ਤਾਂ ਜੋ ਪਿਛਲਾ ਮਹੀਨੇ ਕੀਤਾ ਸੀ ਉਹ 'ਚ ਸਾਰੇ ਹੀ ਸਵਾਲ
मार्च दे लगे हुए थे, सोच सकते हो कि मार्च वाले तक कई वैसे ही खत्म हो गए सी, हो भी चुके थे। हुण दूसरा इहदे च भी जिहड़े सवाल मैं सवालों की फेरिस्त देख रहा सीगा, बहुत ही हल्के सवाल लगाए हुए ने, बहुत जिहनूं कहिंदे ना स्टेट लैवल दे सवाल लगने या कोई इहो जिहा सवाल लगना जिहड़ा सरकार नूं बैरस कर सके। मैनूं पूरी फेरिस्त दे विच इहो जिहा कोई सवाल नहीं नजर आया। चलो जिहड़े उन्हां दे विधायक ने सत्तारूढ़ पार्टी दे, उन्हां वास्ते तां उस दिन आपां परसों ही कह चुके सी कि मुख्यमंत्री साहब ने खुद ही कहता भी यार तुसीं तां घट्टो घट्ट औखे सवाल ना पुछा करो, तुसीं तां सरकार दे विच ही हो। पर जिहड़े इन्हां दे भी सवाल ने, ओपोजिशन दे भी सवाल ने, वह भी कोई बहुते अंबैरस करन वाले है नहीं है, सिंपल जिही सवाल ने। अपने हल्के नाल टुट्टियां सड़कां या जिहड़े होर पानी ना आना, इस तरह के जिहड़े सवाल होंदे उस तरह के सवाल ने। ध्यान आकर्षण प्रस्ताव भी लगे हुए ने, वह जरूर इंपोर्टेंट ने। उस तो अलावा इन्हें कोई बिजनेस नहीं है सवाए कि जिहड़ी ये होनी है। हुण रह गया सिफर काल, सिफर काल टोटली डिपेंड करता है स्पीकर के उत्ते भी वह उन्होंने किन्ना वधा देना चाहते हैं। वह 5 मिनट का भी कर सकते हैं और 50 मिनट तक भी लेके जा सकते हैं, क्योंकि अगे कोई बिजनेस है नहीं। तो अच्छा ये होए, वैसे भी सैशन नूं लंबा नहीं किया होया, तो चंगा यह होगा कि जे स्पीकर साहब इसे ही जिहड़ा हैगा वह 40-50 मिनट तक कर देन, ताकि जिन्हें भी MLA दे कोई इशूज है उन्होंने हल्के संबंधित या यह जे जिवें हुण पंजाब एलकलीज का ही मामला है। हुण मान लो इसे इशू नूं विधानसभा दे विच किसी भी MLA ने रखना होवे तां उहनूं घट्टो घट देखो सानू ही इस ते डिस्कस कर दो 27 मिनट लग गया, तो घट्टो घट इन्ना 27 ना भी कोई उत्थे लगाए 10-15 मिनट तक तो फिर भी समझाना होगा, क्योंकि ये फाइनांस नाल जुड़िया होया बहुत टैक्नीकल मामला है। तो इन्ना कु तो मैनूं लगता कि टाइम उत्थे चाहिए ही होंगे, तो जे वो टाइम नहीं देंगे स्पीकर साहब तो फिर मैनूं लगता कि ओपोजिशन भी जिहड़ी हैगी है और ज़्यादा शोर शराबे दे विच ही इस दिन नूं लंघा देगी। मैनूं लगता कि अज जे सुखपाल सिंह खहिरा बाहर होंदे तां इह मामला पूरे रौले कौले नाल अगे वधदा। की हुण मनप्रीत अयाली जां कोई होर दूजा व्यक्ति, अमरिंदर सिंह राजा वड़िंग, क्योंकि वह भी सरकार का हिस्सा नहीं सीगे, वह चन्नी सरकार का हिस्सा बने, जां प्रताप सिंह बाजवा, क्योंकि वह उस सरकार के भी आलोचक सीगे, ये इस मामले नूं किन्ने जोरदार तरीके नाल उठाउणगे। 36 का अंकड़ा इन्हां सारयां दा इन्हां बंदयां नाल है ही आ। राजा वड़िंग जरूर अंबैरस करना चाहणगे मनप्रीत बादल नूं एक बार फिर तो। मैं ये देखना चाहूंगा दिलचस्पी नाल कि अज इस मामले नूं उत्थे किदां उठाया जांदा, माइनिंग दे मामले ते किन्ना करौला पैंदा, क्योंकि सत्ताधारी बैंचां ने अक्सर चुप धारी रखी सी जिहड़ी उहनां दी बणदी नहीं सी, रौला पाउंदे सी सुख सरकारिया। तुहानूं याद होणा सुख सरकारिया दे वेले बहुत रौले पए रेता दे, पर वह अग्रैसिव ने, हमलावर ने। हुण इह वेखण वाली गल कि सुखजिंदर रंधावा राजस्थान चों वेले हो के आ गए ने, वह भी अज कोई माड़ी मोटी अपनी तड़ दिखाउंदे आ जां चुप करके शह मात वाली गेम आ कि चलो मेरे वाल ध्यान नहीं पासे बैठे रहो। खैर आपां इन्हां सारे मामलों नूं छड्डीए पल दी पल, असीं दिल्ली जल बोर्ड ते जाणा पर उहनूं लास्ट विच रखदे आ। ते मैं समझना चाहुंदा आ तुहाडे तों किसानी वाला मामला, किसानी पूरी दी पूरी गर्मजोशी नाल बैठी हुई है, पूरा मेला लग्या होया, पूरियां रौनकां ने। कल गुरपुरब के मौके ते लंगरां दी अत कराती गई और जिस तरीके नाल किसान ये गल लीडरशिप ते पा रहे ने कि हुण आर पर करके जायो, एवें ना कल नूं सानूं तुरन लई कह दिओ, साडियां तैयारियां धरियां धराइयां रह जाणियां। कई तो कह के आए हैं कि जे 6 महीने लग गए तो घरे कोई बहुता पंगा होवे तो फिर ही दस्सो, मैनूं उदां ना कि तंग करियो और बार बार फोन नहीं करने। उत्थे बहुत पोलिटिकल गल्लां हुंदियां ने ते गल विचों ना स्वाद मर जांदा जदों तुहाडा फोन आ जांदा। सो इंद्रप्रीत जी पूरी रौनक लगी हुई आ, शामां वेखणी वालियां ने, की कहिंदे? बिल्कुल रंधावा साहब तुसीं ठीक किहा, दो पासों ने, एक पासा जिहड़ा मोहाली वाला है इस पासे भी लगियां होईयां ने और दूसरे पासे जिहड़ा पंचकुला वाली साइड है उस पासे भी लगियां होईयां ने, क्योंकि ध्यान ज्यादा साडा पंजाब वाले किसानों वाल जांदा क्योंकि अग्रैसिव ज्यादा ने, ते और इस पासे रश भी ज्यादा है, उस पासे इन्ना रश नहीं है, पंजाब के मुकाबले च रश घट है, इधर रश ज्यादा है। अज गवर्नर साहब ने बुला लिया है 18 बंदिया दी नूं कहा कि वह आ जाण ते उन्हां नाल गलबात कर लैण, ते मैनूं लगदा चाह पाणी अज जिहड़ा गवर्नर साहब उन्हां लई तैयार कर रहे हैं, क्योंकि देखो गवर्नर साहब तो एक मीडिएटर का रोल ही कर सकते या मैसेंजर का रोल ही निभा सकते हैं, उन्होंने कोले अपने कोले तो कुछ करन नूं है नहीं है। गवर्नमेंट ऑफ इंडिया तक जो उन्होंने गल पहुँचानी होएगी वो उन्होंने जिहड़ा ज्ञापन होंगे वह लै लैणगे ते अगे
पास ऑन कर देंगे। पर एक सवाल जिहड़ा हैगा ओह स्टेट गवर्नमेंट नाल भी संबंधित हैगा, इन्हां जिहड़े अंदोलनकारी किसान आए हुए ने हुण, चाहे वह हरियाणा के हरियाणा वाले नाल, पंजाब के पंजाब वाले नाल जिहड़े हैगे ने मसले, उन्हां दे विच भी हैगा। हरियाणा वाले दी तां मैं रंधावा साहब देख रहा कि हरियाणा गवर्नमेंट तां फिर भी काफ़ी स्टैप चुक रही है, जिवें उन्होंने एक स्टैप चुकया होया भी जे पैड़ी तुसी नहीं लगाओगे तो असी 7,000 रुपया तुहानू देवांगे, ते जिहड़ा तुसी बाजरा या कुछ होर खरीद लगाना चाहते हो तो वह MSP ते सानू बेचना चाहते हो तो असी उस ते खरीदांगे, प्लस जे तुहानू उस चों घाटा पैंदा तो असी भाव अंतर योजना नाल उहनू पूरा भी करांगे। ये इस तरह के काफ़ी स्टैप जिहड़े है हरियाणा सरकार ने तो लिते हुए ने, लेकिन साडे वाली स्टेट गवर्नमेंट ने नहीं लिते हुए। एक दो दी शुरुआत जरूर हुई सी कि मूंगी लगाओ, मूंगी दा असी सरकार खरीद करेगी, पर तुसी देखिया भी 90% जिहड़ी है वह मार्केट च ही बेचनी पई और बहुत घट कीमत पर बेचनी पई। इस करके पंजाब के जिहड़े किसानां दा जिहड़ा एक विश्वास है सरकार दे उत्ते वह नहीं बन पा रहा। इशूज पंजाब नाल होर भी बहुत है कि ने रिलेटड, उन्हां जे उत्थे गवर्नमेंट ऑफ इंडिया वाला चल भी गया भी चलो छड़ो उत्थे अपनी गल रखती है, पर स्टेट गवर्नमेंट नाल हजे तक हैगा, जो कि मुख्यमंत्री तो उन्होंने भी मंग की हुई है उन्होंने मिलन का समा देन, हजे तक मुख्यमंत्री वालों कोई भी ऑफर नहीं की गई भी तुसी कदों आ जाओ, तो उस जी नाराजगी हैगी है, मैं लगता भी वह भी खमियाजा स्टेट गवर्नमेंट को भुगतना पै सकता। ये ना हो जिहड़ियां मंगा नू लैके वह इत्थे आए ने वह तो हजे तक तो वह सेंटर गवर्नमेंट नाल संबंधित ने, पर यह कित बाद दे विच स्टेट गवर्नमेंट के उत्ते ही ना आ जाण, यह भी एक देखने वाली गल होएगी। इस करके मैं लगता कि जल्द तो जल्द मुख्यमंत्री साहब नू जिवें पहला जिहड़े बुलाए सीगे उन्हां नू फार्मर जिहड़े गन्ने वाले बुलाए सी, उसे तरह ही इन्हां नू भी बुला के जो इन्हां दीआं मंगां राज सरकार नाल संबंधित ने वह घट्टो घट्ट हल कर देनियां चाहीदियां। ਮੈਨੂੰ ਲੱਗਦਾ ਮੁੱਖ ਮੰਤਰੀ ਇਸ ਪੋਜੀਸ਼ਨ 'ਚ ਨਹੀਂ ਜਾਂ ਕੋਈ ਵੀ ਸਿਆਸੀ ਧਿਰ ਇਸ ਪੋਜੀਸ਼ਨ 'ਚ ਨਹੀਂ ਕਿ ਉਹ ਕਿਸਾਨਾਂ ਨਾਲ ਸਿੱਧਾ ਪੰਗਾ ਲਵੇ। ਜੇਕਰ ਅੱਜ ਸਵੇਰ ਤੱਕ ਹੋ ਸਕਦਾ ਜਦੋਂ ਅਸੀਂ ਇਹ ਪ੍ਰੋਗਰਾਮ ਰਿਕਾਰਡ ਕਰ ਰਹੇ ਹਾਂ ਉਦੋਂ ਤੱਕ ਉਹਨਾਂ ਦਾ ਕੋਈ ਟਵੀਟ ਆ ਜਾਏ ਜਾਂ ਕੁਛ ਕਿਸਾਨੀ ਵੱਲੋਂ ਕੋਈ ਆ ਜਾਏ ਕਿ ਇਹਨਾਂ ਦੀ ਗੱਲਬਾਤ ਹੋ ਗਈ ਹੈ ਜਾਂ ਇਹਨਾਂ ਨੇ ਮਿਲਣਾ ਕਦੋਂ ਆ, ਕਿਉਂਕਿ ਜੇ 11 ਵਜੇ ਤੋਂ ਬਾਅਦ ਮੰਨ ਲਓ ਜੇ ਘੰਟਾ ਵੀ ਗਵਰਨਰ ਹਾਊਸ ਦੇ ਵਿੱਚ ਰਹਿੰਦੇ ਨੇ ਤੇ ਉਸ ਤੋਂ ਬਾਅਦ ਜੇ ਇਹਨਾਂ ਨੂੰ ਤੁਰੰਤ ਕੋਈ ਨਹੀਂ ਮਿਲਦਾ ਮੁੱਖ ਮੰਤਰੀ ਵੱਲੋਂ ਸੱਦਾ ਜਾਂ ਇਹ ਨਹੀਂ ਉੱਧਰ ਜਾ ਸਕਦੇ ਤਾਂ ਫਿਰ ਇਹ ਸੰਘਰਸ਼ ਜੋ ਅੰਦਰੋਂ ਕਨਸੋਵਾਂ ਨੇ ਕਿ ਲੰਬਾ ਹੋ ਸਕਦਾ, ਇਹ ਨਾਲ ਹੀ ਅਨਾਊਂਸਮੈਂਟ ਹੋ ਸਕਦੀ ਹੈ ਕਿ ਹੁਣ ਅਸੀਂ ਉਦੋਂ ਹੀ ਉੱਠਾਂਗੇ ਜਦੋਂ ਪੰਜਾਬ ਸਰਕਾਰ ਸਾਨੂੰ ਇਹਦੇ ਉੱਤੇ ਬਕਾਇਦਗੀ ਨਾਲ ਕੋਈ ਲਿਖਤੀ ਭਰੋਸਾ ਦੇਵੇ। ਗੱਲ ਇੱਥੇ ਤੱਕ ਖੜੀ ਹੈ, ਕਿਸਾਨ ਵਾਪਸ ਮੁੜਨ ਦੇ ਰੌਣ 'ਚ ਹੈ ਨਹੀਂ ਗੇ, ਉਹਨਾਂ ਦੀ ਲੀਡਰਸ਼ਿਪ ਜਿਹੜੀ ਥੋੜ੍ਹੀ ਬਹੁਤੀ ਗਵਰਨਮੈਂਟ ਪ੍ਰਤੀ ਨਰਮ ਗੋਸ਼ਾ ਨਰਮ ਰੁੱਖ ਰੱਖਦੀ ਹੈ ਉਹਦੇ ਵੀ ਆਪਣੇ ਕਾਰਕੁਨਾਂ 'ਤੇ ਬਹੁਤ ਕਾਰਕੁਨਾਂ ਵੱਲੋਂ ਬਹੁਤ ਉਹਨਾਂ 'ਤੇ ਦਬਾਅ ਹੈ ਕਿ ਜਾਂ ਤਾਂ ਰਲ ਕੇ ਖੇਡ ਲਓ ਨੂਰਾ ਕੁਸ਼ਤੀ ਤੇ ਜਾਂ ਫਿਰ ਲੜਾਈਆਂ ਲੜ ਲਓ, ਦੋ ਇਕੱਠੇ ਕੰਮ ਨਹੀਂ ਹੋਣੇ। ਮਾਲਵੇ ਦੀ ਇੱਕ ਵੱਡੀ ਜਥੇਬੰਦੀ ਦੇ ਕਾਰਕੁਨ ਕਾਫੀ ਔਖੇ ਹੋਏ ਫਿਰਦੇ ਆ ਕਿ ਸਾਡੀਆਂ ਮੰਗਾਂ ਤੋਂ ਬਿਨਾਂ ਅਸੀਂ ਤੁਹਾਨੂੰ ਕੋਈ ਸਮਝੌਤਾ ਨਹੀਂ ਕਰਨ ਦੇਣਾ। ਖੈਰ ਅਗਲੀਆਂ ਦੋ ਚੀਜ਼ਾਂ ਬੜੀਆਂ ਸਧਾਰਨ ਤੇ ਸਿੰਪਲ ਨੇ, ਅਹਿਮ ਨੇ। ਇੱਕ ਤਾਂ ਬੜਾ ਸਿੱਧਾ ਜਿਹਾ ਇੰਦਰਪ੍ਰੀਤ ਜੀ, ਸੁਪਰੀਮੋ ਜੇ 2-3 ਮਾਮਲਿਆਂ 'ਚ ਤਾਂ ਆਲਰੇਡੀ ਘਿਰੇ ਹੋਏ ਆ, ਜਾਂਚਾਂ ਚੱਲ ਰਹੀਆਂ ਨੇ। ਇੱਕ ਤਾਂ ਐਕਸਾਈਜ਼ ਵਾਲਾ ਹੈਗਾ CBI ED ਕੋਲੇ, ਦੂਜਾ ਮਾਮਲਾ ਵੀ ਜਿਹੜਾ ਉਹਨਾਂ ਦੇ ਘਰ ਤੇ ਪੈਸੇ ਖਰਚੇ ਗਏ ਨੇ ਉਹਦੇ ਸੰਬੰਧੀ ਆ, ਉਹ ਜਾਂਚ ਕੀ ਆ ਕੀ ਨਹੀਂ ਉਹਦਾ ਤਾਂ ਅਜੇ ਕੋਈ ਸਿਰਮੂ ਹੈ ਨਹੀਂ, ਪਰ ਜਾਂਚ ਹੋ ਰਹੀ ਹੈ। ਤੇ ਇੱਕ ਹੁਣ ਜਲ ਬੋਰਡ ਨਾਲ ਸੰਬੰਧਿਤ ਸ਼ਿਕਾਇਤ ਕਰਤੀ ਗਈ ਆ ਕਿ 500 ਕਰੋੜ ਦਾ ਆਖੇ ਘਪਲਾ ਹੋਇਆ, ਔਰ ਇਹ ਜਿਹੜੇ BJP ਦੇ ਪ੍ਰਦੇਸ਼ ਇਕਾਈ ਵਾਲੇ ਨੇ ਉਹਨਾਂ ਲਈ ਤੇ ਸੌਖਾ ਹੀ ਬੜਾ, LG ਝੱਟ ਪੁਲਿਸ ਨੂੰ ਜਾਂ CBI ਜਾਂ ED ਨੂੰ ਦੇ ਦੇਣਗੇ, CBI ਨੂੰ ਦੇਣਗੇ, ED ਤਾਂ ਦਰਜ ਪਰਚੇ ਦੇ ਉੱਤੇ ਅੱਗੇ ਕਾਰਵਾਈ ਕਰ ਸਕਦੀ ਹੈ। ਇਹ ਮੁਸ਼ਕਲਾਂ ਹੀ ਆਈ ਜਾ ਰਹੀਆਂ ਨੇ, ਜਿਹੜੀ ਪਾਰਟੀ ਭ੍ਰਿਸ਼ਟਾਚਾਰ ਦੇ ਖਿਲਾਫ ਖੜੀ ਹੋਈ ਆ ਉਸੇ ਦੇ ਵਿੱਚ ਹੀ ਫਸ ਗਈ ਆ, ਔਰ ਇਹ ਸਫਾਈਆਂ ਦੇਣੀਆਂ ਤਾਂ ਬਹੁਤ ਔਖੀਆਂ ਵੀ ਹੋ ਜਾਂਦੀਆਂ ਜਦੋਂ ਜਾਂਚ ਤੁਰ ਪੈਂਦੀ ਆ ਕੁਝ ਨਾ ਕੁਝ, ਤਾਂ ਜਿੱਦਾਂ ਸੁਪਰੀਮ ਕੋਰਟ ਦੇ ਵਿੱਚ ਵੀ ਆਖਰ 'ਚ ਗੱਲ ਹੋ ਗਈ ਕਿ ਪਹਿਲੀ ਨਜ਼ਰੇ ਤਾਂ ਲੱਗਦਾ ਹੈ ਕਿ ਜਾਂਚ ਦੀ ਹੋਰ ਫਰਦਰ ਲੋੜ ਹੈ। ਜੀ ਬਿਲਕੁਲ ਰੰਧਾਵਾ ਸਾਹਿਬ, ਇਹ ਠੀਕ ਹੈ, ਪਰ ਮੈਨੂੰ ਜ਼ਿਆਦਾ ਇਹ ਲੱਗ ਰਿਹਾ ਕਿ ਕਿਉਂਕਿ ਲੋਕ ਸਭਾ ਬਿਲਕੁਲ ਸਿਰ ਦੇ ਉੱਤੇ ਹੈ, ਹਰ ਪੋਲੀਟੀਕਲ ਪਾਰਟੀ ਇੱਕ ਦੂਜੇ ਦੇ ਉੱਤੇ ਸਕੋਰ ਕਰਨ ਦੀ ਜਾਂ ਇੱਕ ਦੂਸਰੀ ਓਪੋਜੀਸ਼ਨ ਪਾਰਟੀ ਨੂੰ ਕਮਜ਼ੋਰ ਕਰਨ ਦੀ, ਉਹਨਾਂ ਦੇ ਨੇਤਾਵਾਂ ਨੂੰ ਬਿਲਕੁਲ ਹਾਸ਼ੀਏ ਤੇ ਧਕੇਲਣ ਦੀਆਂ ਕੋਸ਼ਿਸ਼ਾਂ ਕਰਦੀ ਹੈ। ਪਰ ਮੈਨੂੰ ਇਹ ਲੱਗ ਰਿਹਾ ਕਿ ਜੇ ਇਹ ਕਿਤੇ ਨਾ ਕਿਤੇ ਥੋੜ੍ਹੀ ਬਹੁਤ ਅੱਗ ਤਾਂ ਥੱਲੇ ਹੁੰਦੀ ਹੈ ਤਾਂ ਹੀ ਧੂੰਆਂ ਉੱਠਦਾ ਹੈ। ਇਹ ਜਲ ਬੋਰਡ ਦੇ ਪਹਿਲਾਂ ਵੀ ਆਪਾਂ ਕਈ ਵਾਰੀ ਖਬਰਾਂ ਕੀਤੀਆਂ ਨੇ, ਇਸੇ 'ਚ ਡਿਸਕਸ ਵੀ ਬਹੁਤ ਵਾਰੀ ਵਿਵਾਦਾਂ ਦੇ ਵਿੱਚ ਰਿਹਾ ਹੀ ਹੈ। ਹੁਣ STP ਲਗਾਉਣ ਦਾ ਮਾਮਲਾ ਹੈਗਾ, 11 STP ਲਗਾਉਣ ਦੇ ਮਾਮਲੇ ਦੇ ਵਿੱਚ
500 करोड़ का घपला कह रहा, मैं लगता कि 500 करोड़ का टोटल काम होएगा। असं एक्चुअली हमेशा करते ही इदा कि जिन्हें का काम होंगे वह सारे दिन कह दें भी यह घपला है, घपला तो एक्चुअली कुछ होएगा ना, कुछ तो वे लग्या भी होंगे। तो यह 11 एसटीपी लगाने का मामला जिहड़ा कि हुण सामने आया, गौरव पाटिया जिहड़े उन्होंने स्पोक्समैन है बीजेपी के उत्थे दे, उन्होंने ये इशू उठाया। हुण उस तो बाद अज उन्होंने एल जी नूं शिकायत करती है, अज एक होर जिहड़ी उन्होंने प्रदेश इकाई के जिहड़े प्रेजिडेंट ने उन्होंने भी अगे वधना इस दे उत्ते। सो मैनूं यह लग रहा है कि इलैक्शन तो पहला पहला ऑलरेडी जिहड़े घिरे हुए ने ईडी के मामले, शराब जिहड़ी शराब एक्साइज वाला मामला है उहदे च जिहड़े केजरीवाल उन्हें घिरे हुए ने, हुण उन्हां ते शिकंजा होर भी कसिया जाएगा। क्योंकि मैं तुहानूं पहला ही दस्सिया कि आम आदमी पार्टी कोले सिर्फ इक्को ही चीज़ सी, उह सी इमानदारी, कि असी बहुत इमानदार हाँ, स्वच्छ छवि वाले हाँ, असी इमानदारी नाल ही अगे, यही उन्हां दी जिहनूं कह लो ताकत सी। जे उस ताकत नूं ही मतलब ओपोजिशन जब तक खत्म नहीं करूगी तां तक इह गल नहीं बननी। और इस दा इह प्लेटां च परोस परोस के भी दित्तियां जा रहियां ने, जिवें तुसीं उहदी गल कीती कि उन्होंने अपने घर के उत्ते लैविश खर्चे किए हैं, हुण उह लैविश खर्चे देखो नज़र तो आते ही ना सारिआं नूं, तां उहदे उत्ते तुसीं खुद ही मतलब सामने वाले बंदे नूं अगर बना बना के दोगे तो इस तरह दी चीज़ां आणगीआं ही, जिवें कि इह जल विद्युत बोर्ड च आया। ये चीज़ा एक्चुअली क्यों आ रही ने बहर कि ये चीज़ को स्टैबलिश करने वास्ते भी जो उत्थे खर्चा होया ना वो बहुत सारे पैसे जोड़े है इन चीज़ों चो भी निकले हुए हैं, या जिते इलैक्शन के भी फंड यूज हो रहे हैं वो इतों निकले हुए हैं। जिमें शराब वाला आप पहला भी डिस्कस कर चुके एक्साइज पॉलिसी वाला, उस आरोप ही ये है कि जिन्ना पैसा आना सीगा वह या लिता गया वह जोड़ा है गोवा लिए इलैक्शन यूज किया गया। सो बेशक ये चीज़ा कोर्टा के स्थापित होन ना हो ਇਹ ਬਾਅਦ ਦੀਆਂ ਗੱਲਾਂ ਨੇ, ਪਰ ਲੋਕਾਂ ਦੇ ਮਨਾਂ 'ਚ ਉਦੋਂ ਤੱਕ ਨੈਰੇਟਿਵ ਇੱਦਾਂ ਇੱਦਾਂ ਦਾ ਸਿਰ 'ਚ ਦਿੰਦੀਆਂ ਨੇ ਕਿ ਬੰਦਾ ਉਸੇ ਨੂੰ ਹੀ ਜਿਹੜਾ ਹੈਗਾ ਦੋਸ਼ੀ ਮੰਨ ਹੀ ਲੈਂਦਾ ਹੈ। ਤਾਂ ਜਦ ਤੱਕ ਮਤਲਬ ਉਸ ਤੋਂ ਬਾਅਦ ਫਿਰ ਇਹਨਾਂ ਕੋਲੇ ਕੋਈ ਇੰਨਾ ਸਮਾਂ ਵੀ ਨਹੀਂ ਰਹਿੰਦਾ, ਜਾਂ ਇਸ ਤਰ੍ਹਾਂ ਦਾ ਕੋਈ ਮਕੈਨਿਜ਼ਮ ਵੀ ਨਹੀਂ ਹੁੰਦਾ ਕਿ ਆਪਣੇ ਆਪ ਨੂੰ ਫਿਰ ਉਸੇ ਤਰ੍ਹਾਂ ਦਾ ਹੀ ਪਾਕ ਦਮਨ ਸਾਫ ਸਥਾਪਿਤ ਕਰ ਸਕਣ। ਇਸ ਕਰਕੇ ਦਿੱਕਤ ਇਹੀ ਹੈ ਜਲ ਵਿਦਯੁਤ ਬੋਰਡ, ਆ ਜਿਹੜਾ ਜਲ ਬੋਰਡ ਹੈ ਇਹਦੇ ਮਾਮਲੇ 'ਚ ਵੀ ਇਹੀ ਹੈ। उन्होंने 500 करोड़ रुपए का घोटाला किया है, ये सिर्फ अजे एलीगेशन्स ने, किवें होया घोटाला, किने कीता घोटाला, उहदी जिहड़ी ट्रेल है वह किवें स्टैबलिश करनी है, यह सारिया चीज़ां जब तक बाहर नहीं आंदियां तां तक ये सिर्फ एलीगेशन होणगे। पर ज्यों ज्यों एलीगेशन लगी जाणगे त्यों त्यों जिहड़ी एक जिहनूं आपां कहिंदे वृतांत उस तक दा पूरा सिर दित्ता जाऊगा। हाँ, नैरेटिव इंज का बन जाता, यह सफाइया नाल पासे नहीं हुंदा। केजरीवाल साहब की अजकल जो सफाई देंदे प्रैस कॉन्फ्रेंस के ਉਦੋਂ ਉਹ ਦਮ ਨਹੀਂ ਹੁੰਦਾ ਜਦੋਂ ਤੁਸੀਂ ਤੱਥਾਂ ਨਾਲ ਪੇਸ਼ ਹੋਣਾ ਹੁੰਦਾ ਨਾ। ਮੰਨ ਲਓ ਤੁਸੀਂ ਕਿਸੇ ਜਗ੍ਹਾ ਤੇ ਜੋ ਤੁਹਾਡੇ ਖਿਲਾਫ਼ ਦੋਸ਼ ਲਾਏ ਜਾ ਰਹੇ ਆ, ਤੁਸੀਂ ਉਹਨੂੰ ਕਾਊਂਟਰ ਕਰਦੇ ਹੋ, ਤਾਂ ਤੁਸੀਂ ਫਿਰ ਜਿਹੜੇ ਸੱਚੇ ਬੰਦੇ ਹੁੰਦੇ ਆ ਉਹ ਤਾਂ ਰੱਖ ਦਿੰਦੇ ਵੀ ਆ ਜਾਓ ਇੱਥੇ, ਇੱਕ ਇੱਕ ਪੇਪਰ ਆ ਸਾਡੇ ਕੋਲ ਪਿਆ, ਆਓ ਦੱਸੋ ਇੱਥੇ ਕੀ ਇੱਥੇ ਕੀ। ਮੈਨੂੰ ਲੱਗਦਾ ਕਿ ਕੇਜਰੀਵਾਲ ਸਾਹਿਬ ਨੂੰ ਅੰਦਾਜ਼ਾ ਸੀਗਾ ਇਸ ਗੱਲ ਦਾ ਪਹਿਲਾਂ ਤੋਂ ਹੀ, ਉਹਨਾਂ ਨੇ ਇਸੇ ਕਰਕੇ ਕੋਈ ਮਹਿਕਮਾ ਨਹੀਂ ਸੀ ਰੱਖਿਆ ਆਪਣੇ ਕੋਲੇ। ਪਰ ਮਹਿਕਮੇ ਦੇ ਬਿਨਾਂ ਵੀ ਜੇਕਰ ਤੁਸੀਂ ਸਟੇਟ ਦੇ ਹੈੱਡ ਹੋ ਤਾਂ ਫਿਰ ਤੁਹਾਨੂੰ ਜ਼ਿੰਮੇਵਾਰੀ ਓਨ ਕਰਨੀ ਪੈਂਦੀ। ਕੇਜਰੀਵਾਲ ਸਾਹਿਬ ਸ਼ਾਇਦ ਏਡੇ ਵੱਡੇ ਅਦਾਰਿਆਂ ਦੇ ਵਿੱਚ ਰਹੇ ਸੀਗੇ, ਬਿਊਰੋਕਰੇਟ ਸੀਗੇ, ਉਹਨਾਂ ਨੂੰ ਅੰਦਾਜ਼ਾ ਤਾਂ ਸੀ ਕਿ ਇੰਜ ਹੁੰਦਾ ਹੈ ਕਿ ਆਖਰੀ ਬੰਦਾ ਜਿਹੜਾ ਹੁੰਦਾ ਜ਼ਿੰਮੇਵਾਰੀ ਉਹਦੀ ਹੁੰਦੀ, ਜੋ ਵੀ ਥੱਲੇ ਹੋ ਰਿਹਾ ਚੈੱਕ ਉਹਨੇ ਰੱਖਣਾ, ਅਖੀਰਲਾ ਹੱਥ ਉਹਦੇ ਤੱਕ ਆਉਂਦਾ ਹੀ ਹੈ। ਪਰ ਹੁਣ ਇਹ ਕੀ ਨਿਕਲਦਾ ਇਹਦੇ ਵਿੱਚੋਂ, ਇਹ ਕਾਫੀ ਅਹਿਮ ਦੇਖਣਾ। ਆਖਰ ਦੇ ਵਿੱਚ ਦੋ ਲਾਈਨਾਂ 'ਚ ਜੇ ਤੁਸੀਂ ਜਾਖੜ ਸਾਹਿਬ ਦੀ ਕੇਂਦਰੀ ਸਕੀਮਾਂ ਨੂੰ ਅੱਗੇ ਵਧਾਉਣ ਵਾਲੀ ਸੰਕਲਪ ਯਾਤਰਾ ਬਾਰੇ ਦੱਸੋ, ਪੰਜਾਬ ਇਹਦਾ ਕਿੰਨਾ ਕੁ ਅਸਰ ਲੈਂਦਾ, ਲੋਕ ਕਿੰਨਾ ਕੁ ਹੁੰਗਾਰਾ ਭਰਦੇ ਆ, ਅੱਜ ਕੱਲ੍ਹ ਮੱਠੀ ਮੱਠੀ ਜੀ ਚੱਲਦੀ ਪੰਜਾਬ ਪ੍ਰਦੇਸ਼ ਬੀਜੇਪੀ। ਰੰਧਾਵਾ ਸਾਹਿਬ, ਦੋ ਗੱਲਾਂ ਇਹਦੇ ਵਿੱਚ ਕਰਨ ਵਾਲੀਆਂ ਹੈਗੀਆਂ ਨੇ ਕਿ ਦੇਖੋ ਬੀਜੇਪੀ ਨੂੰ ਹਜੇ ਤੱਕ ਸ਼ਹਿਰਾਂ ਦੀ ਹੀ ਪਾਰਟੀ ਗਿਣਿਆ ਜਾਂਦਾ ਰਿਹਾ ਹੈ, ਔਰ ਹੈ ਵੀ ਹੈ, ਮਤਲਬ ਗਿਣਿਆ ਕਿ ਇਸਟੈਬਲਿਸ਼ਡ ਵੀ ਹੈ। 23 ਸੀਟਾਂ ਜਿਹੜੀਆਂ ਲੜਦੇ ਨੇ ਉਹ ਤਕਰੀਬਨ ਸਾਰੀਆਂ ਦੀਆਂ ਸਾਰੀਆਂ ਜਿਹੜੀਆਂ ਹੈਗੀਆਂ ਨੇ, ਅਗਰ ਇੱਕ ਦੋ ਸੀਟਾਂ ਜਿਹੜੀਆਂ ਸੁਜਾਨਪੁਰ ਟਾਈਪ ਜਾਂ ਦੀਨਾ ਨਗਰ ਟਾਈਪ ਹੈਗੀਆਂ ਨੇ ਉਹਨਾਂ ਨੂੰ ਛੱਡਤਾ ਜਾਏ, ਬਾਕੀ ਸਾਰੀਆਂ ਸੀਟਾਂ ਜਿਹੜੀਆਂ ਨੇ ਉਹ ਅਰਬਨ ਵਾਲੀਆਂ ਹੀ ਨੇ। ਰੂਰਲ ਸੈਕਟਰ ਤੋਂ ਹਜੇ ਤੱਕ ਉਹਨਾਂ ਨੂੰ ਕੋਈ ਵੀ ਰਿਸਪੋਂਸ ਨਹੀਂ ਮਿਲਿਆ। ਉਹ ਰਿਸਪੋਂਸ ਲੈ ਕੇ ਆਉਣ ਲਈ ਇੱਕ ਤਰੀਕਾਕਾਰ ਉਹਨਾਂ ਨੇ ਇਹ ਅਪਣਾਇਆ ਸੀ ਕਿ ਚਲੋ ਜਿਹੜੇ ਰੂਰਲ ਸੈਕਟਰ ਦੇ ਬੰਦੇ ਹੈਗੇ ਨੇ ਦੂਜੀਆਂ ਪਾਰਟੀਆਂ ਦੇ ਉਹਨਾਂ ਨੂੰ ਸ਼ਾਮਿਲ ਕਰਕੇ ਆਪਾਂ ਕੀ ਜਿਹੜਾ ਹੈਗਾ ਘੁਸਪੈਠ ਕਰ ਸਕਦੇ ਹਾਂ ਰੂਰਲ ਸੈਕਟਰ 'ਚ ਕਿ ਨਹੀਂ, ਉਹਦੀ ਇੱਕ ਕੋਸ਼ਿਸ਼ ਜ਼ਰੂਰ ਕੀਤੀ ਗਈ ਸੀ। ਇੱਕ ਵਾਰ ਤਾਂ ਸਫਲ ਵੀ ਹੋਈ, 6-7 ਬੰਦੇ ਆਏ ਵੱਡੇ ਚਿਹਰੇ ਸੀ, ਪਰ ਸਾਰੇ ਦੇ ਸਾਰੇ ਜਿਹੜੇ ਹੈਗੇ ਆ ਉਹ ਵਾਪਿਸ ਚਲੇ ਗਏ। ਹੁਣ ਕੇਂਦਰ ਸਰਕਾਰ ਦੀ ਇੱਕ
ਸੰਕਲਪ ਯਾਤਰਾ ਹੈਗੀ ਹੈ ਜਿਹੜੀ ਕਿ ਕੇਂਦਰ ਦੀਆਂ ਸਕੀਮਾਂ ਜਿਹੜੀਆਂ ਨੇ ਖਾਸ ਤੌਰ ਤੇ ਜਿਹੜੀਆਂ ਰੂਰਲ ਸੈਕਟਰ ਨਾਲ ਸੰਬੰਧਿਤ ਨੇ ਚਾਹੇ ਉਹਦੇ ਚ ਮਨਰੇਗਾ ਹੋਵੇ ਜਾਂ ਉਹ ਨਾਲ ਹੋਰ ਸੰਬੰਧਿਤ ਚੀਜ਼ਾਂ ਨੇ ਵਾਟਰ ਐਂਡ ਸੈਨੀਟੇਸ਼ਨ ਦੀਆਂ ਹੈਗੀਆਂ ਨੇ ਫੋਰੈਸਟ ਦੀਆਂ ਹੈਗੀਆਂ ਨੇ ਬਹੁਤ ਸਾਰੀਆਂ ਸਕੀਮਾਂ ਨੇ ਉਹਨਾਂ ਨੂੰ ਜਿਹੜਾ ਹੈਗਾ ਈਵਨ ਇਹ ਵੈਲਨੈਸ ਸੈਂਟਰ ਵੀ ਮੈਂ ਛੱਡ ਗਿਆ ਇੱਕ ਵੈਲਨੈਸ ਸੈਂਟਰ ਵੀ ਹੈਗਾ ਉਹਨਾਂ ਦਾ ਇਹ ਸਾਰੀਆਂ ਸਕੀਮਾਂ ਜਿਹੜੀਆਂ ਨੇ ਜਿਹੜੀਆਂ ਗਵਰਨਮੈਂਟ ਆਫ ਇੰਡੀਆ ਨੇ ਚਲਾਈਆਂ ਹੋਈਆਂ ਨੇ ਉਹਨਾਂ ਨੂੰ ਇਹ ਲੱਗਦਾ ਵੀ ਜਿੱਥੇ ਜਿੱਥੇ ਸਾਡੀਆਂ ਸਰਕਾਰਾਂ ਨਹੀਂ ਹੈਗੀਆਂ ਸਪੋਜ਼ ਕਰੋ ਹਰਿਆਣੇ ਦੇ ਵਿੱਚ ਤਾਂ ਹੈ ਤੇ ਹਰਿਆਣੇ 'ਚ ਤਾਂ ਕੋਈ ਪ੍ਰੋਬਲਮ ਨਹੀਂ ਹੈ ਉਹਨਾਂ ਦੀ ਉਹ ਨੂੰ ਲੱਗ ਜਾਂਦੀ ਲੇਕਿਨ ਪੰਜਾਬ 'ਚ ਨਹੀਂ ਹੈ ਸੋ ਪੰਜਾਬ 'ਚੋਂ ਜਿਹੜੀ ਹੈ ਹੁਣ ਉਹਨਾਂ ਨੇ ਯਾਤਰਾ ਕੱਢਣੀ ਸ਼ੁਰੂ ਕੀਤੀ ਹੈ ਬਾਕੀ ਦੇਸ਼ ਪ੍ਰਦੇਸ਼ਾਂ 'ਚ ਵੀ ਨਿਕਲੂਗੀ ਲੇਕਿਨ ਪੰਜਾਬ 'ਚੋਂ ਜ਼ੋਰ ਜ਼ਿਆਦਾ ਲਗਾ ਰਹੇ ਨੇ ਇਸ ਕਰਕੇ ਰੂਰਲ ਡਿਵੈਲਪਮੈਂਟ ਡਿਪਾਰਟਮੈਂਟ ਦੇ ਬੰਦੇ ਵੀ ਸਾਰੇ ਲੱਗੇ ਹੋਏ ਨੇ ਖਾਸ ਤੌਰ 'ਤੇ ਜਿਹੜੇ ਸਰਕਾਰੀ ਨੌਕਰੀ ਕਰਦੇ ਨੇ ਉਹ ਸਾਰੇ ਇਸ ਟਾਈਮ ਲੱਗੇ ਨੇ ਮਨਰੇਗਾ 'ਚੋਂ ਗਵਰਨਮੈਂਟ ਆਫ ਇੰਡੀਆ ਨੇ ਕੀ ਦਿੱਤਾ ਉਹ ਸਾਰਾ ਦੱਸਿਆ ਜਾਏਗਾ ਕਿ 1,00,000,000 ਰੁਪਇਆ ਹੁਣ ਤੱਕ ਅਸੀਂ ਦੇ ਚੁੱਕੇ ਹਾਂ ਸੋ ਇਸੇ ਤਰ੍ਹਾਂ ਹੀ ਵੈਲਨੈਸ ਸੈਂਟਰ ਇੱਕ ਵੈਨ ਸਪੈਸ਼ਲ ਕੱਢੀ ਜਾ ਰਹੀ ਹੈ ਨਾਲ ਜਿਸ 'ਚ ਉਸ ਪਿੰਡ ਦੇ ਸਾਰੇ ਜਿੰਨੇ ਵੀ ਬੰਦੇ ਹੈਗੇ ਆ ਉਹਨਾਂ ਦੇ ਮੈਡੀਕਲ ਚੈੱਕਅਪ ਟੈਸਟ ਵੇ ਉਹ ਸਭ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਉੱਥੇ ਕਰਨੀਆਂ ਨੇ ਇਸ ਰਾਹੀਂ ਜਿਹੜਾ ਹੈਗਾ ਪਾਰਟੀ ਜਿਹੜੀ ਹੈਗੀ ਹੈ ਉਹ ਇੱਕ ਵਾਰ ਅੰਦਰ ਜਾਣਾ ਚਾਹੁੰਦੀ ਹੈ ਰੂਰਲ ਸੈਕਟਰ ਦੇ ਵਿੱਚ ਆਪਣੇ ਆਪ ਨੂੰ ਸਟੈਬਲਿਸ਼ ਕਰਨਾ ਚਾਹੁੰਦੀ ਹੈ ਤਾਂ ਕਿ ਜਿਹੜਾ 24 ਤੋਂ ਬਾਅਦ ਐਕਚੁਲੀ ਉਹਨਾਂ ਦਾ ਵੱਡਾ ਟਾਰਗੇਟ ਹੈਗਾ 27 ਕਿ ਸਟੇਟ ਦੇ ਵਿੱਚ ਅਸੀਂ ਆਪਣੀ ਸਰਕਾਰ ਕਿਸ ਤਰ੍ਹਾਂ ਬਣਾਉਣੀ ਹੈ ਉਹਦੇ ਉੱਤੇ ਜਾ ਸਕੀਏ ਬਹੁਤ ਮਿਹਰਬਾਨੀ ਬਹੁਤ ਧੰਨਵਾਦ ਥੈਂਕ ਯੂ